ਇਸ ਵੇਲੇ ਦੀ ਅਹਿਮ ਅਤੇ ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਆ। ਪੰਜਾਬ ਦੀ ਸਿਆਸਤ ਦੇ ਵਿੱਚ ਕਿਸੇ ਵੀ ਸਮੇਂ ਵੱਡਾ ਧਮਾਕਾ ਹੋ ਸਕਦਾ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਆਪ ਨੂੰ ਵੱਡਾ ਝਟਕਾ ਲੱਗ ਸਕਦਾ, ਸੂਤਰਾਂ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। MP ਸੁਸ਼ੀਲ ਕੁਮਾਰ ਰਿੰਕੂ ਅਤੇ ਵਿਧਾਇਕ ਸੀਤਲ ਉਂਗਰਾਲ ਕਿਸੇ ਵੀ ਸਮੇਂ BJP ਦੇ ਵਿੱਚ ਐਂਟਰੀ ਕਰ ਸਕਦੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੂਤਰਾਂ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਲਗਾਤਾਰ ਪੰਜਾਬ ਦੇ ਵਿੱਚ BJP ਸੰਨ ਲਗਾ ਰਹੀ ਹੈ। ਬੀਤੇ ਦਿਨੀ ਕਾਂਗਰਸ ਦੇ MP ਰਵਨੀਤ ਸਿੰਘ ਬਿੱਟੂ BJP ਦੇ ਵਿੱਚ ਗਏ ਸੀ, ਪਰ ਹੁਣੇ ਹੁਣੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਪ ਨੂੰ ਪੰਜਾਬ ਦੇ ਵਿੱਚ ਵੱਡਾ ਝਟਕਾ ਲੱਗ ਸਕਦਾ ਹੈ। ਜਲੰਧਰ ਤੋਂ ਲੋਕ ਸਭਾ ਮੈਂਬਰ ਨੇ ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਵੱਡੇ ਫਰਕ ਦੇ ਨਾਲ ਜਿੱਤੇ ਸੀ। ਜਲੰਧਰ ਤੋਂ ਵਿਧਾਇਕ ਨੇ ਸੀਤਲ ਉਂਗਰਾਲ, ਉਹ ਵੀ BJP ਦੇ ਵਿੱਚ ਜਾ ਸਕਦੇ ਨੇ। ਸੂਤਰਾਂ ਹਵਾਲੇ ਤੋਂ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਆ, ਜੋ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਉਹਨਾਂ ਨੇ 58,000 ਵੋਟਾਂ ਦੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਸੀ। ਸਾਬਕਾ ਕਾਂਗਰਸ ਦੇ ਵਿਧਾਇਕ ਵੀ ਰਹੇ ਨੇ ਉਹ, ਫਿਰ ਉਹਨਾਂ ਨੇ ਆਪ ਜੁਆਇਨ ਕੀਤੀ, ਫਿਰ ਲੋਕ ਸਭਾ ਚੋਣ ਲੜੀ ਜਿਮਨੀ ਦੀ, ਜਦੋਂ ਸੰਤੋਖ ਚੌਧਰੀ ਦਾ ਦੇਹਾਂਤ ਹੋ ਜਾਂਦਾ, ਜੋ ਕਿ ਕਾਂਗਰਸ ਦੇ MP ਨੇ। ਪਰ ਹੁਣ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸੇ ਵੀ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਧਮਾਕਾ ਹੋ ਸਕਦਾ। ਲਗਾਤਾਰ ਪੰਜਾਬ ਦੀ ਤਸਵੀਰ ਬਦਲ ਲਈ ਆ, ਭਾਵੇਂ ਕਿ ਬੀਤੀ ਕੱਲ੍ਹ BJP ਨੇ ਸਾਫ਼ ਕਰ ਦਿੱਤਾ ਸੀ ਕਿ ਅਸੀਂ ਇਕੱਲੇ ਚੋਣਾਂ ਲੜਾਂਗੇ। ਉਸ ਤੋਂ ਬਾਅਦ MP ਰਵਨੀਤ ਸਿੰਘ ਬਿੱਟੂ ਦੀ ਐਂਟਰੀ ਹੁੰਦੀ ਹੈ BJP ਦੇ ਵਿੱਚ, ਅਤੇ ਹੁਣ ਆਪ ਦੇ ਦੋ ਵੱਡੇ ਲੀਡਰ ਕਿਸੇ ਵੀ ਸਮੇਂ BJP ਦੇ ਵਿੱਚ ਜਾ ਸਕਦੇ ਨੇ। ਸੂਤਰਾਂ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਨਵਜੋਤ ਸਿੰਘ ਧਾਲੀਵਾਲ ਵੀ ਜੁੜ ਚੁੱਕੇ ਨੇ। ਧਾਲੀਵਾਲ ਸਾਹਿਬ, ਇੱਕ ਹੋਰ ਝਟਕਾ ਲੱਗ ਸਕਦਾ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਨੂੰ ਵੱਡੇ ਲੀਡਰ ਦੱਸੇ ਜਾ ਰਹੇ ਨੇ ਕਿ BJP 'ਚ ਜਾ ਸਕਦੇ ਨੇ ਕਿਸੇ ਵੀ ਸਮੇਂ। ਬਿਲਕੁਲ ਕੁਲਦੀਪ, ਤੁਸੀਂ ਇਸ ਵੇਲੇ ਜਿਹੜੀ ਦਰਸ਼ਕਾਂ ਤੱਕ ਸਟੀਕ ਜਾਣਕਾਰੀ ਪਹੁੰਚਾ ਰਹੇ ਹੋ, ਔਰ ਦੋਵੇਂ ਜਿਹੜੇ ਆ ਇਸ ਵੇਲੇ ਦਿੱਲੀ ਜਿਹੜੇ ਆ ਮੌਜੂਦ ਨੇ, ਔਰ ਮੰਨਿਆ ਜਾ ਰਿਹਾ ਹੈ ਕਿ ਇਕੱਲਾ ਇਹੀ ਨਹੀਂ, ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੀਆਂ ਮੁਖਤਲਿਫ ਸਿਆਸੀ ਜਮਾਤਾਂ ਨੂੰ ਕਈ ਜਿਹੜੇ ਆ ਉਹ ਵੱਡੇ ਝਟਕੇ ਲੱਗਣ ਵਾਲੇ ਨੇ ਸਿਆਸੀ ਰੂਪ ਦੇ ਵਿੱਚ। ਔਰ ਜਿੱਥੇ ਸੁਸ਼ੀਲ ਕੁਮਾਰ ਰਿੰਕੂ ਦੀ ਗੱਲ ਹੈ ਜਾਂ ਸ਼ੀਤਲ ਉਂਗਰਾਲ ਦੀ ਗੱਲ ਹੈ, ਦੋਵੇਂ ਇੱਕ ਦੂਸਰੇ ਦੇ ਸਿਆਸੀ ਵਿਰੋਧੀ ਰਹਿ ਚੁੱਕੇ ਆ, ਇੱਕ ਦੂਸਰੇ ਦੇ ਖਿਲਾਫ ਵਿਧਾਨ ਸਭਾ ਦੀ ਚੋਣ ਲੜਦੇ ਆ, ਫਿਰ ਜਦੋਂ ਬਾਈ ਇਲੈਕਸ਼ਨ ਹੁੰਦੀ ਹੈ ਸੰਤੋਖ ਚੌਧਰੀ ਹੋਰਾਂ ਦੇ ਫੌਤ ਹੋ ਜਾਣ ਤੋਂ ਬਾਅਦ, ਤਾਂ ਉੱਥੇ ਜਿਹੜਾ ਹੈ ਰਿੰਕੂ ਹੋਰਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਈ ਜਾਂਦੀ ਹੈ। ਆਮ ਆਦਮੀ ਪਾਰਟੀ ਜੁਆਇਨ ਕਰਾਉਣ ਤੋਂ ਬਾਅਦ ਜਿਹੜਾ ਹੈ ਉਹ ਚੋਣ ਲੜਦੇ ਆ ਤੇ ਬਾਈ ਇਲੈਕਸ਼ਨ ਜਿਹੜੀ ਉਹ ਜਿੱਤ ਜਾਂਦੇ ਆ, ਔਰ ਜਿੱਤਦੇ ਵੀ ਕਾਂਗਰਸ ਦੇ ਗੜ ਦੇ ਵਿੱਚ ਨੇ। ਤਾਂ ਹੁਣ ਜਿਹੜੇ ਆ ਦੋਵੇਂ ਇਸ ਵੇਲੇ ਲੰਬੇ ਸਮੇਂ ਤੋਂ BJP ਦੇ ਟੱਚ ਦੇ ਵਿੱਚ ਸੀ, ਔਰ ਕੁਲਦੀਪ ਮੈਂ ਇੱਕ ਗੱਲ ਇਸ ਖਬਰ ਤੇ ਕਰਨ ਤੋਂ ਨਾਲੋ ਨਾਲ ਇੱਕ ਗੱਲ ਕਰਨੀ ਚਾਹੁੰਦਾ, BJP ਦੇ ਟੱਚ ਦੇ ਵਿੱਚ ਇਸ ਵੇਲੇ ਪੰਜਾਬ ਦੀਆਂ ਤਮਾਮ ਮੁਖਤਲਿਫ ਸਿਆਸੀ ਜਮਾਤਾਂ ਦੇ ਕਈ ਲੀਡਰ ਟੱਚ ਦੇ ਵਿੱਚ ਨੇ। ਅਗਲੇ ਦਿਨਾਂ ਦੇ ਵਿੱਚ ਚਾਹੇ ਉਹ ਆਨੰਦਪੁਰ ਹਲਕਾ ਹੋਵੇ, ਫਿਰੋਜ਼ਪੁਰ ਹਲਕਾ ਹੋਵੇ, ਖਡੂਰ ਸਾਹਿਬ ਹਲਕਾ ਹੋਵੇ, ਮੈਂ ਜਿਹਨਾਂ ਦੇ ਨਾਮ ਦੱਸ ਰਿਹਾ, ਇੱਥੋਂ ਕਈ ਵੱਡੀਆਂ ਸਿਆਸੀ ਜਮਾਤਾਂ ਨੂੰ ਵੱਡੇ ਝਟਕੇ ਜਿਹੜੇ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਣੇ ਆ। ਔਰ ਇਹ ਤਾਂ ਗੱਲ ਬਹੁਤ ਪਹਿਲਾਂ ਤੋਂ ਚੱਲ ਰਹੀ ਸੀ, ਤੁਹਾਨੂੰ ਯਾਦ ਹੋਏਗਾ ਕਿ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਜਿਸ ਵੀਡੀਓ ਦੇ ਵਿੱਚ ਇਸ ਗੱਲ ਦਾ ਜਿਹੜਾ ਜ਼ਿਕਰ ਹੋ ਰਿਹਾ ਸੀਗਾ ਕਿ ਸ਼ੀਤਲ ਤੇ ਜਿਹੜੇ ਆ ਰਿੰਕੂ ਨੇ ਜਿਹੜੇ ਉਹ BJP ਜੁਆਇਨ ਕਰ ਸਕਦੇ ਆ। ਹਾਲਾਂਕਿ ਉਹਨਾਂ ਨੇ ਕਿਹਾ ਸੀ ਅਸੀਂ ਕਿਸੇ ਆਪਣੇ ਕੰਮ ਕਾਰਨ ਜਿਹੜਾ ਹੈ ਉਹ ਇੱਥੇ ਜ਼ਰੂਰ ਆਏ ਹਾਂ, ਪਰ ਅਸੀਂ ਜਿਹੜਾ ਹੈ ਜੁਆਇਨ ਨਹੀਂ ਕਰ ਰਹੇ। ਦਰਅਸਲ ਉਹ ਟਲ ਗਈ ਸੀ ਗੱਲ। ਔਰ ਸਭ ਤੋਂ ਵੱਡਾ ਝਟਕਾ ਆਮ ਆਦਮੀ ਪਾਰਟੀ ਦੇ ਲਈ ਦੇਖੋ ਕੀ ਹੋਏਗਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਹੋਵੇ, ਪੰਜਾਬ ਦੇ ਵਿੱਚ ਉਹਨਾਂ ਦੇ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਈ ਹੋਵੇ, ਔਰ ਉੱਥੋਂ ਉਸੇ ਕੈਂਡੀਡੇਟ ਨੂੰ ਦੁਬਾਰਾ ਤੋਂ ਆਪਣਾ ਕੈਂਡੀਡੇਟ ਬਣਾਇਆ ਗਿਆ ਹੋਵੇ, ਤਾਂ ਉਹ ਕੈਂਡੀਡੇਟ ਸਿਟਿੰਗ ਕੈਂਡੀਡੇਟ ਜਿਹੜਾ ਹੈ ਪਾਰਟੀ ਛੱਡ ਕੇ ਜਾਵੇ, ਔਰ ਸਿਟਿੰਗ MLA। ਹਾਲਾਂਕਿ ਇਹ ਝਟਕੇ ਪਹਿਲਾਂ ਕਾਂਗਰਸ ਨੂੰ ਲੱਗੇ ਨੇ, ਜਦੋਂ ਪ੍ਰਨੀਤ ਕੌਰ ਸਿਟਿੰਗ MP ਸੀ ਤਾਂ ਰਵਨੀਤ ਬਿੱਟੂ ਜਿਹੜੇ ਆ ਛੱਡ ਕੇ ਚਲੇ ਜਾਂਦੇ ਆ, ਔਰ ਉਸ ਤੋਂ ਬਾਅਦ
ਹੋਰ ਵੀ ਕਈ ਇਹਦੇ ਨਾਮ ਹਾਲੇ ਚਰਚਾ ਦੇ ਵਿੱਚ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਹੋਏਗਾ, ਪਰ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡਾ ਇਹ ਝਟਕਾ ਹੈ ਜਦੋਂ ਹਾਈ ਕਮਾਂਡ ਦੇ ਪ੍ਰਤੀ ਦਿੱਲੀ ਦੇ ਵਿੱਚ ਕਾਰਵਾਈ ਸਾਨੂੰ ਵੇਖਣ ਨੂੰ ਮਿਲ ਰਹੀ ਹੋਵੇ, ਟੌਪ ਲੀਡਰਸ਼ਿਪ ਜਿਹੜੀ ਹੈ ਉਹ ਈਡੀ ਦੀ ਰਡਾਰ ਦੇ ਉੱਤੇ ਹੋਵੇ, ਤੇ ਇਹ ਇਹ ਦੋਵੇਂ ਚਿਹਰੇ ਜਿਹੜੇ ਆ ਇਹ ਛੱਡ ਕੇ ਬੀਜੇਪੀ ਇਸਦਾ ਰੁੱਖ ਕਰ ਰਹੇ ਆ, ਔਰ ਕਿਸੇ ਵੇਲੇ ਵੀ ਜਿਹੜੀ ਜੁਆਇਨਿੰਗ ਸੰਭਵ ਹੈ। ਬਹਿਰਾਲ ਜਿਹੜਾ ਦਿੱਲੀ ਦੋਵੇਂ ਜਿਹੜੇ ਆ ਉਹ ਪਹੁੰਚ ਚੁੱਕੇ ਆ ਔਰ ਦੋਵਾਂ ਦੀ ਜਿਹੜੀ ਹੈ ਉਹ ਗੱਲਬਾਤ ਜਾਰੀ ਹੈ, ਔਰ ਬੜੀ ਜਲਦੀ ਦੇਖਣਾ ਇਹ ਜਿਹੜੀ ਆ ਹੋ ਸਕਦੇ ਤੋਂ ਹੋ ਗਏ ਵਾਲੀ ਜਿਹੜੀ ਹੈ ਖਬਰ ਉਹ ਕਨਫਰਮ ਜਿਹੜੀ ਆ ਹੋਣ ਵਾਲੀ ਹੈ। ਔਰ ਮੈਂ ਤੁਹਾਨੂੰ ਦੱਸ ਦਵਾਂ ਕਿ ਜਲੰਧਰ ਦੇ ਵਿੱਚ ਦੋਵੇਂ ਜਿਹੜੇ ਇਹ ਕਾਰੋਬਾਰੀ ਨੇ, ਕਾਰੋਬਾਰ ਦੇ ਵਿੱਚ ਵੀ ਇੱਕ ਦੂਸਰੇ ਦੇ ਵਿਰੋਧੀ ਰਹੇ, ਹੋਰ ਵੀ ਇਹਨਾਂ ਦੇ ਕਈ ਵੱਖਰੇਵੇਂ ਰਹੇ, ਪਰ ਸਿਆਸਤ ਦੇ ਵਿੱਚ ਹੁਣ ਇਕੱਠੇ ਪੌੜੀ ਚੜ੍ਹਦੇ ਹੋਏ ਨਜ਼ਰ ਆ ਰਹੇ। ਚਾਹੇ ਪਹਿਲਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਸੀ, ਫਿਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਬੀਜੇਪੀ ਦੇ ਜ਼ਰੀਏ ਬੀਜੇਪੀ ਦੇ ਵਿੱਚ ਰਹਿ ਕੇ ਵੀ ਜਿਹੜਾ ਹੈ ਰਿੰਕੂ ਤੇ ਸ਼ੀਤਲ ਜਿਹੜੇ ਆ, ਸ਼ੀਤਲ ਤੇ ਸੁਸ਼ੀਲ ਜਿਹੜੇ ਆ ਉਹ ਹੁਣ ਆਪ ਦੇ ਨਹੀਂ ਰਹਿਣਗੇ, ਤੇ ਇਹ ਜਿਹੜੇ ਆ ਬੜੀ ਜਲਦੀ ਬੀਜੇਪੀ ਦੇ ਹੋ ਸਕਦੇ ਆ। ਔਰ ਇਹ ਗੱਲ ਤਾਂ ਹਲੇ ਬਹੁਤ ਛੋਟੀ ਹੈ ਕੁਲਦੀਪ, ਹਲੇ ਹੋਰ ਬਹੁਤ ਸਾਰੇ ਇੱਦਾਂ ਦੇ ਚਿਹਰੇ ਆ, ਇੰਨੀ ਜਲਦੀ ਜਿਹੜਾ ਹੈ ਅਸੀਂ ਨਹੀਂ ਚਾਹਵਾਂਗੇ ਕਿ ਉਹਨਾਂ ਪਾਰਟੀਆਂ ਨੂੰ ਉਸ ਰੂਪ ਦੇ ਵਿੱਚ ਜਿਹੜੇ ਆ ਉਹ ਝਟਕੇ ਲੱਗਣ, ਪਰ ਆਉਂਦੇ ਅਗਲੇ 10 ਦਿਨ ਜਿਹੜੇ ਆ ਉਹ ਕੋਈ ਬਹੁਤੇ ਸੁਖਾਵੇਂ ਜਿਹੜੇ ਆ ਪੰਜਾਬ ਦੀ ਸਿਆਸਤ ਲਈ ਨਹੀਂ ਹਨ। ਚਾਹੇ ਉਹ ਕੋਈ ਵੀ ਪਾਰਟੀ ਹੈ, ਬਹੁਤ ਵੱਡੇ ਝਟਕੇ ਲੱਗਣਗੇ, ਚਾਹੇ ਜਿਹੜੀ ਪਾਰਟੀ ਤੋਂ ਤੋੜਾ ਛੋੜਾ ਹੋਇਆ ਬੀਜੇਪੀ ਦਾ ਜਿਹੜਾ ਕਿ ਅਲਾਇੰਸ ਜਿਹੜਾ ਸੀ ਗਠਬੰਧਨ ਸਿਰੇ ਨਹੀਂ ਚੜ੍ਹ ਸਕਿਆ, ਉੱਥੋਂ ਵੀ ਜਿਹੜੇ ਆ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਆ ਝਟਕੇ ਲੱਗ ਸਕਦੇ ਆ। ਤੇ ਬੀਜੇਪੀ ਜਿਹੜੀ ਆ ਪੰਜਾਬ ਦੇ ਵਿੱਚ ਜਿਹੜੀ 13 ਸੀਟਾਂ ਤੇ ਚੋਣ ਲੜਨ ਦਾ ਦਾਵਾ ਕਰ ਰਹੀ ਹੈ, ਔਰ ਇਹ ਵੀ ਦਾਵਾ ਕਰ ਰਹੀ ਹੈ ਕਿ ਅਸੀਂ 13 ਸੀਟਾਂ ਜਿੱਤਾਂਗੇ, ਪਰ ਜਿਸ ਤਰੀਕੇ ਦੀ ਪਲੈਨਿੰਗ ਹੋ ਰਹੀ ਹੈ, ਚਲੋ 13 ਦੀ ਫਿਗਰ ਤਾਂ ਬਹੁਤ ਵੱਡੀ ਹੈ, ਪਰ ਲੱਗ ਰਿਹਾ ਕਿ 4-5 ਜਿਹੜੀ ਆ ਫਿਗਰ ਨੂੰ ਜ਼ਰੂਰ ਕਿਤੇ ਨਾ ਕਿਤੇ ਬੀਜੇਪੀ ਟੱਚ ਨਾ ਕਰ ਜਾਵੇ, ਜਿਸ ਤਰੀਕੇ ਦੀ ਵਿਉਂਤਬੰਦੀ ਬੀਜੇਪੀ ਦੇ ਵੱਲੋਂ ਇਹਨਾਂ ਲੀਡਰਾਂ ਦੇ ਜ਼ਰੀਏ ਕੀਤੀ ਜਾ ਰਹੀ ਹੈ। ਬਾਕੀ ਤਾਂ ਵੋਟਰ ਦੇ ਹੱਥ ਦੇ ਵਿੱਚ ਹੈ, ਵੋਟਰ ਬਹੁਤ ਵੱਡੀ ਚੀਜ਼ ਹੈ ਲੋਕਤੰਤਰ ਦੇ ਵਿੱਚ, ਲੋਕ ਵੱਡੇ ਹੁੰਦੇ ਆ, ਲੋਕ ਸਭ ਕੁਝ ਦੇਖਦੇ ਆ, ਪਰ ਇਸ ਵੇਲੇ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡੀ ਤੇ ਨਿਰਾਸ਼ਾ ਵਾਲੀ ਖਬਰ ਹੈ, ਔਰ ਬੀਜੇਪੀ ਦੇ ਲਈ ਔਰ ਬੀਜੇਪੀ ਦਾ ਕੁਨਬਾ ਜਿਸ ਤਰੀਕੇ ਨਾਲ ਵੱਧ ਰਿਹਾ, ਬੀਜੇਪੀ ਦੇ ਕੁਨਬੇ ਦੇ ਵਿੱਚ ਸਿਆਸੀ ਬੇੜੇ ਦੇ ਵਿੱਚ ਲਗਾਤਾਰ ਜੁਆਇਨਿੰਗਸ ਹੋ ਰਹੀਆਂ ਨੇ, ਤਾਂ ਉਹਦੇ ਉੱਤੇ ਵੀ ਜ਼ਾਹਿਰ ਤੌਰ ਤੇ ਸਵਾਲ ਜਵਾਬ ਜ਼ਰੂਰ ਹੋਣਗੇ। ਜੀ ਜੀ, ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ ਸਾਡੇ ਸਹਿਯੋਗੀ ਵੀ ਜੁੜੇ ਸੀ ਤੁਹਾਡੇ ਨਾਲ ਇਸੇ ਦੌਰਾਨ, ਆਮ ਆਦਮੀ ਪਾਰਟੀ ਦੇ ਬੁਲਾਰੇ ਬੱਬੀ ਬਾਦਲ ਵੀ ਸਾਡੇ ਨਾਲ ਜੁੜੇ ਚੁੱਕੇ ਨੇ। ਬਾਦਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਖਬਰ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਦੋ ਵੱਡੇ ਚਿਹਰੇ MP ਰਿੰਕੂ ਤੇ ਵਿਧਾਇਕ ਉਂਗਰਾਲ ਜਲੰਧਰ ਦੇ ਲੀਡਰ ਨੇ, ਦੋਵੇਂ BJP 'ਚ ਕਿਸੇ ਵੀ ਸਮੇਂ ਇਹਨਾਂ ਦੀ ਐਂਟਰੀ ਹੋ ਸਕਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਖਬਰ ਨੂੰ, ਕਿਉਂਕਿ ਚੋਣਾਂ ਸਿਰ ਤੇ ਨੇ ਤਾਂ ਅਜਿਹੇ ਦੇ ਵਿੱਚ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ? ਕੁਲਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੋ ਗੱਲਾਂ ਕਲੀਅਰ ਕਰਾਂ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਪ੍ਰੈਸ ਕਾਨਫਰੰਸ ਕਰਕੇ ਖੁਦ ਰਿੰਕੂ ਹੋਰਾਂ ਨੇ ਔਰ ਅੰਗੁਰਾਲ ਹੋਰਾਂ ਨੇ ਇਹ ਕਲੈਰਿਟੀ ਦਿੱਤੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਹੈਗੇ ਹਾਂ, ਨਾਲ ਬਣੇ ਰਹਾਂਗੇ ਔਰ ਭਵਿੱਖ ਵਿੱਚ ਵੀ ਅਸੀਂ ਕਿਤੇ ਨਹੀਂ ਜਾਵਾਂਗੇ। ਔਰ ਮੈਨੂੰ ਲੱਗਦਾ ਹੈ ਕਿ ਰਵਨੀਤ ਬਿੱਟੂ ਦੀ ਜੁਆਇਨਿੰਗ ਨੇ ਇੱਕ ਇਹੋ ਜਿਹਾ ਬੇਵਿਸ਼ਵਾਸੀ ਜੀ ਵਾਲਾ ਜਿਹੜਾ ਮਾਹੌਲ ਪੈਦਾ ਕੀਤਾ ਹੈ, ਇਹ ਸਾਰੀਆਂ ਖਬਰਾਂ ਉਸ ਮਾਹੌਲ ਦਾ ਨਤੀਜਾ ਨੇ। ਦੂਸਰੀ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਹਰ ਪਾਰਟੀ ਅਲੱਗ ਅਲੱਗ ਉਹਨਾਂ ਦੀ ਤਾਕਤ ਹੁੰਦੀ ਹੈ ਔਰ ਕਮਜ਼ੋਰੀਆਂ ਹੁੰਦੀਆਂ। ਆਮ ਆਦਮੀ ਪਾਰਟੀ ਦੀ ਇੱਕ ਵਿਲੱਖਣ ਗੱਲ ਇਹ ਹੈ ਕਿ ਇੱਥੇ ਪਾਰਟੀ ਦੇ ਸਿੰਬਲ ਨੂੰ ਤੇ ਪਾਰਟੀ ਦੇ ਆਗੂ ਨੂੰ ਵੋਟਾਂ ਪੈਂਦੀਆਂ, ਸਾਡੇ ਕੈਂਡੀਡੇਟ ਇੰਪੋਰਟੈਂਟ ਨਹੀਂ ਹੁੰਦਾ। ਸਾਡੀ ਪਾਰਟੀ ਦਾ ਸਿਸਟਮ ਇਹੋ ਜਿਹਾ ਹੈ, ਤੁਸੀਂ ਦੇਖਿਆ ਹੋਊਗਾ ਕਿ ਦਿੱਲੀ ਵਿੱਚ ਵੀ
ਜਦੋਂ ਅਸੀਂ ਜਿੱਤਦੇ ਹਾਂ ਤਾਂ ਪ੍ਰਚੰਡ ਜਿੱਤ ਹੁੰਦੀ ਹੈ। ਪੰਜਾਬ ਵਿੱਚ ਵੀ ਅਸੀਂ ਜਿੱਤੇ ਹਾਂ ਤਾਂ ਕਿਸੇ ਨੇ ਇਹ ਨਹੀਂ ਦੇਖਿਆ ਕਿ ਖੜਾ ਕੌਣ ਹੈ, ਸਭ ਨੇ ਇਹੀ ਦੇਖਿਆ ਕਿ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਹੈ। ਤੇ ਇਸ ਕਰਕੇ ਮੈਂ ਦੱਸਦਾ ਕਿ ਸਾਡੀ ਪਾਰਟੀ ਦੇ ਵਿੱਚ ਜਿਹੜੀ ਵਿਲੱਖਣ ਵਿਚਾਰਧਾਰਾ ਹੈ ਚੰਗੇ ਸਕੂਲਾਂ ਦੀ, ਚੰਗੇ ਹਸਪਤਾਲਾਂ ਦੀ, ਚੰਗਾ ਸ਼ਾਸਨ ਲੈ ਕੇ ਆਉਣਾ, ਭ੍ਰਿਸ਼ਟਾਚਾਰ ਦੇ ਵਿਰੁੱਧ ਕੰਮ ਕਰਨਾ, ਇਹ ਇਹ ਜਿਹੜੇ ਪੁਆਇੰਟ ਹੈ ਇਹਨਾਂ ਨੂੰ ਲੋਕਾਂ ਨੇ ਇੰਨਾ ਲਾਈਕ ਕੀਤਾ ਹੈ ਕਿ ਸਾਨੂੰ ਇਹ ਮਜਬੂਰੀ ਨਹੀਂ ਕਿ ਅਸੀਂ ਕਿਹਨੂੰ ਖੜਾ ਕਰੀਏ, ਸਾਨੂੰ ਤਾਂ ਇਹ ਹੈ ਕਿ ਜਿਹਨੂੰ ਵੀ ਖੜਾ ਕਰਾਂਗੇ ਵੋਟ ਭਗਵੰਤ ਮਾਨ ਜੀ ਦੇ ਨਾਂ ਨੂੰ, ਕੇਜਰੀਵਾਲ ਸਾਹਿਬ ਦੇ ਨਾਂ ਨੂੰ ਝਾੜੂ ਨੂੰ ਪੈਂਦੀ ਹੈ ਔਰ ਸਾਡੇ ਲਈ ਕੋਈ ਬਹੁਤਾ ਉਮੀਦਵਾਰ। ਲੇਕਿਨ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਇਹੀ ਪਾਰਟੀਆਂ ਸੀ ਜਿਹੜੀਆਂ ਕਹਿ ਰਹੀਆਂ ਸੀ ਕਿ ਦੇਖੋ ਜੀ ਆਮ ਆਦਮੀ ਪਾਰਟੀ ਨੇ ਤਾਂ ਜੀ ਫਲਾਨਿਆਂ ਪਾਰਟੀ ਦਾ ਕੈਂਡੀਡੇਟ ਲੈ ਲਿਆ, ਲੇਕਿਨ ਇਹ ਖੁਦ ਭਾਜਪਾ ਦਾ ਇਹ ਘਬਰਾਹਟ ਦਾ ਨਤੀਜਾ ਹੈ ਕਿ ਇਹ ਦੂਜੀਆਂ ਪਾਰਟੀਆਂ ਤੋਂ ਬਣੇ ਬਣਾਏ ਲੀਡਰ ਇਹ ਖਰੀਦ ਲੈਂਦੀਆਂ, ਪ੍ਰੈਸ਼ਰ ਪਾ ਲੈਂਦੀਆਂ, ਈਡੀ ਦਾ ਵੀ ਦਬਦਬਾ ਦਿੰਦੀਆਂ। ਸਾਡੇ ਨਾਲ ਜੇ ਕੋਈ ਬੰਦਾ ਜੁਆਇਨ ਕਰਦਾ ਤਾਂ ਉਹਦੇ ਤੇ ਕੋਈ ਪ੍ਰੈਸ਼ਰ ਨਹੀਂ ਹੁੰਦਾ, ਆਪਦੀ ਖੁੱਲੀ ਆਪਦੀ ਆਪਣੀ ਆਜ਼ਾਦੀ ਕਰਕੇ, ਆਪਣੀ ਗਰੋਥ ਕਰਕੇ, ਆਪਣੇ ਆਉਣ ਵਾਲੇ ਭਵਿੱਖ ਨੂੰ ਮੁੱਖ ਰੱਖ ਕੇ ਕਰਦਾ ਹੈ। ਅਸੀਂ ਮਜਬੂਰੀ ਚ ਕਦੇ ਕਿਸੇ ਨੂੰ ਜੁਆਇਨ ਨਹੀਂ ਕਰਾਉਂਦੇ, ਲੇਕਿਨ ਇਹ ਭਾਜਪਾ ਦੀ ਜਿਹੜੀ ਨਵੀਂ ਨੀਤੀ ਹੈ ਇਹ ਕਮਜ਼ੋਰੀਆਂ ਲੱਭਦੇ ਹੈ ਲੋਕਾਂ ਦੀਆਂ, ਉਹਨਾਂ ਦਾ ਦੇਖਦੇ ਹੈ ਕਿ ਕੋਈ ਨਾ ਕੋਈ ਕਮਜ਼ੋਰੀ ਨੱਪੀਏ ਉਹਦੀ, ਫਿਰ ਉਹਦੇ ਤੇ ਪ੍ਰੈਸ਼ਰ ਪਾਈਏ, ਸ਼ਾਇਦ ਤਾਂ ਹੀ ਕਰਕੇ ਪੰਜਾਬ ਵਿੱਚ ਨਫ਼ਰਤ ਦੀ ਦੁਕਾਨ ਅਜੇ ਤੱਕ ਖੁੱਲੀ ਨਹੀਂ ਭਾਜਪਾ ਦੀ। 21 ਸੂਬਿਆਂ ਦੇ ਵਿੱਚ ਇਹਨਾਂ ਨੇ ਦੁਕਾਨਾਂ ਖੋਲ ਲਈਆਂ, ਲੇਕਿਨ ਪੰਜਾਬੀ ਇਹੋ ਜਿਹੀ ਕੌਮ ਹੈ ਉਹਨਾਂ ਨੂੰ। ਬਾਦਲ ਸਾਹਿਬ, ਜੇਕਰ ਬੀਜੇਪੀ 'ਚ ਚਲੇ ਜਾਂਦੇ ਨੇ ਫਿਰ ਪਾਰਟੀ ਨੂੰ ਕਿੰਨਾ ਕੁ ਵੱਡਾ ਨੁਕਸਾਨ ਹੋ ਸਕਦਾ? ਦੱਸਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਮੌਜੂਦ ਨੇ ਦੋਵੇਂ ਲੀਡਰ, ਕਿਸੇ ਵੀ ਸਮੇਂ ਐਂਟਰੀ ਹੋ ਸਕਦੀ ਹੈ ਬੀਜੇਪੀ 'ਚ? ਪਹਿਲੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ ਇਹ ਕਿ ਉਹਨਾਂ ਨੇ ਪਾਰਟੀ ਛੱਡਣੀ ਹੈ। ਮੈਂ ਤੁਹਾਨੂੰ ਇਹ ਕਲੀਅਰ ਕਰਦਿਆਂ ਕਿ ਬਹੁਤ ਜ਼ਿਆਦਾ ਮਤਲਬ ਮੈਂ ਜ਼ਿੰਮੇਵਾਰੀ ਨਾਲ ਇਹ ਕਹਿੰਦਾ ਕਿ ਸ਼ਾਇਦ ਇਹ ਗੱਲ ਹੋਣੀ ਨਹੀਂ, ਪਰ ਲੇਕਿਨ ਮੈਂ ਫਿਰ ਦੂਸਰੀ ਗੱਲ ਮੈਂ ਜਿਵੇਂ ਕਹਿ ਕੇ ਹਟਿਆ ਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਇੱਕ ਵਿਚਾਰਧਾਰਾ ਤੇ ਚੰਗੇ ਸ਼ਾਸਨ ਕਰਕੇ ਖੜੀ ਹੈ। ਸਾਨੂੰ ਚਿਹਰਿਆਂ ਦੇ ਉੱਤੇ ਅਸੀਂ ਨਾ ਥੱਲੇ ਕੈਂਡੀਡੇਟਾਂ ਦੇ ਉੱਤੇ ਬਹੁਤੀ ਸਾਡੀ ਰਿਲਾਇੰਸ ਨਹੀਂ ਹੁੰਦੀ, ਸਾਨੂੰ ਇਹ ਹੁੰਦਾ ਕਿ ਸਾਡੇ ਜਿਹੜੇ ਵਾਲੰਟੀਅਰ ਹੈ, ਸਾਡੇ ਜਿਹੜੇ ਵਰਕਰ ਹੈ, ਉਹ ਦਿਨ ਰਾਤ ਇੱਕ ਕਰ ਦਿੰਦੇ ਹੈ ਇੱਕ ਵਿਚਾਰਧਾਰਾ ਕਰਕੇ, ਪਾਰਟੀ ਦੇ ਚੋਣ ਨਿਸ਼ਾਨ ਔਰ ਪਾਰਟੀ ਦੇ ਲੀਡਰ ਕਰਕੇ। ਸੋ ਇਸ ਕਰਕੇ ਕੋਈ ਬਹੁਤੀ ਸਾਨੂੰ ਵੱਡੀ ਇਹ ਕੋਈ ਧਰਤੀ ਹਿਲਾਉਣ ਵਾਲੀ ਘਟਨਾ ਨਹੀਂ ਹੋਊਗੀ। ਹਾਲਾਂਕਿ ਮੈਨੂੰ ਤਾਂ ਸ਼ੱਕ ਹੈ ਬਹੁਤ ਜ਼ਿਆਦਾ ਕਿ ਇਹੋ ਜਿਹੀ ਕੋਈ ਗੱਲ ਹੋਣੀ ਵੀ ਹੈ। ਆਈ ਐਮ ਵੈਰੀ ਸ਼ੋਰ ਦਿਸ ਇਜ਼ ਜਸਟ ਅ ਰਿਊਮਰ। ਜੀ ਜੀ, ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ ਆਮ ਆਦਮੀ ਪਾਰਟੀ ਦੇ ਬੁਲਾਰੇ ਬੱਬੀ ਬਾਦਲ ਕਹਿ ਰਹੇ ਨੇ ਕਿ ਸਿਰਫ ਇਹ ਅਫਵਾਹ ਹੋ ਸਕਦੀ ਆ, ਸਾਡੇ ਲੀਡਰ ਸਾਡੇ ਨਾਲ ਨੇ, ਪਾਰਟੀ ਦੇ ਨਾਲ ਨੇ, ਉਹ ਪਾਰਟੀ ਛੱਡ ਕੇ ਨਹੀਂ ਜਾ ਰਹੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਹੁਣ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਸੇ ਤਰ੍ਹਾਂ ਹੁਣ ਖਬਰਾਂ ਆਈਆਂ ਨੇ ਕਿ ਬੀਜੇਪੀ ਦੇ ਵਿੱਚ ਦੋਵਾਂ ਲੀਡਰਾਂ ਦੀ ਐਂਟਰੀ ਹੋ ਸਕਦੀ ਹੈ ਕਿਸੇ ਵੀ ਸਮੇਂ, ਸੂਤਰਾਂ ਹਵਾਲੇ ਤੋਂ ਵੱਡੀ ਖਬਰ ਆ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੀਡਰ ਬੱਬੀ ਬਾਦਲ ਦਾਅਵਾ ਕਰ ਰਹੇ ਨੇ ਕਿ ਉਹ ਦੋਵੇਂ ਲੀਡਰ ਆਮ ਆਦਮੀ ਪਾਰਟੀ ਦੇ ਵਿੱਚ ਹੀ ਰਹਿਣਗੇ, ਸਾਡੀ ਪਾਰਟੀ ਦੇ ਵਿੱਚ ਹੀ ਡਟ ਕੇ ਖੜਨਗੇ। ਇਹ ਦਾਅਵਾ ਉਹਨਾਂ ਵੱਲੋਂ ਕੀਤਾ ਜਾ ਰਿਹਾ, ਪਰ ਖਬਰਾਂ ਜ਼ਰੂਰ ਨੇ। ਤਾਂ ਇਹ ਵੀ ਖਬਰ ਹੈ ਕਿ ਦਿੱਲੀ ਦੇ ਵਿੱਚ ਦੋਵੇਂ ਲੀਡਰ ਮੌਜੂਦ ਨੇ, ਜਲੰਧਰ ਤੋਂ ਵਿਧਾਇਕ ਸੀਤਲ ਅੰਗਰਾਲ ਅਤੇ ਐਮ ਪੀ ਸੁਸ਼ੀਲ ਕੁਮਾਰ ਰਿੰਕੂ, ਦੋਵੇਂ ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ ਨੇ, ਵੱਡੇ ਲੀਡਰ ਨੇ। ਤਾਂ
ਕਿਸੇ ਵੀ ਸਮੇਂ ਬੀਜੇਪੀ ਦੇ ਵਿੱਚ ਐਂਟਰੀ ਇਹਨਾਂ ਦੀ ਹੋ ਸਕਦੀ ਆ। ਸੂਤਰਾਂ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਪੰਜਾਬ ਦੇ ਵਿੱਚ ਬੀਜੇਪੀ ਲਗਾਤਾਰ ਸੰਨ ਲਗਾ ਰਹੀ ਆ। ਬੀਤੇ ਦਿਨੀ ਕਾਂਗਰਸ ਦੇ MP ਰਵਨੀਤ ਸਿੰਘ ਬਿੱਟੂ ਦੀ ਵੀ ਬੀਜੇਪੀ ਦੇ ਵਿੱਚ ਐਂਟਰੀ ਹੁੰਦੀ ਆ। ਪਹਿਲਾਂ ਕਾਂਗਰਸ ਦੇ MP ਮਹਾਰਾਣੀ ਪ੍ਰਨੀਤ ਕੌਰ ਦੀ ਬੀਜੇਪੀ ਦੇ ਵਿੱਚ ਐਂਟਰੀ ਹੁੰਦੀ ਆ। ਲਗਾਤਾਰ ਬੀਜੇਪੀ ਪੰਜਾਬ ਦੇ ਵਿੱਚ ਜੋੜ ਤੋੜ ਦੀ ਰਣਨੀਤੀ ਕਰਨ ਦੇ ਵਿੱਚ ਲੱਗ ਪਈ ਆ। ਲੋਕ ਸਭਾ ਚੋਣਾਂ ਸਿਰ 'ਤੇ ਨੇ, ਅਜਿਹੇ ਦੇ ਵਿੱਚ ਬੀਜੇਪੀ ਦੇ ਸੰਪਰਕ ਦੇ ਵਿੱਚ ਕਈ ਪੰਜਾਬ ਦੇ ਲੀਡਰ ਨੇ। ਕੱਲ੍ਹ ਵੀ ਹਰਜੀਤ ਸਿੰਘ ਗਰੇਵਾਲ ਦਾਅਵਾ ਕਰਕੇ ਗਏ ਸੀ ਕਿ ਅਕਾਲੀ ਦਲ ਦੇ ਵੱਡੇ ਚਿਹਰੇ ਬੀਜੇਪੀ ਦੇ ਨਾਲ ਜੁੜੇ ਹੋਏ ਨੇ, ਵੱਡੇ ਚਿਹਰੇ ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਵੱਡੇ ਧਮਾਕੇ ਹੋ ਸਕਦੇ ਨੇ। ਸਾਡੇ ਨਾਲ ਇਸੇ ਖਬਰ 'ਤੇ ਹੋਰ ਟਿੱਪਣੀ ਕਰਨ ਦੇ ਲਈ ਬੀਜੇਪੀ ਦੇ ਸੀਨੀਅਰ ਲੀਡਰ ਹਰਜੀਤ ਸਿੰਘ ਗਰੇਵਾਲ ਵੀ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਰੋਜ਼ਾਨਾ ਸਪੋਕਸਮੈਨ 'ਤੇ। ਸ਼ੁਕਰੀਆ ਜੀ, ਧੰਨਵਾਦ। ਗਰੇਵਾਲ ਸਾਹਿਬ, ਖਬਰ ਇਹ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਦੇ ਵਿੱਚ ਦੋ ਆਪ ਦੇ ਵੱਡੇ ਚਿਹਰੇ ਕਿਸੇ ਵੀ ਸਮੇਂ ਜਾ ਸਕਦੇ ਨੇ, ਐਂਟਰੀ ਹੋ ਸਕਦੀ ਹੈ, MP ਰਿੰਕੂ ਅਤੇ ਵਿਧਾਇਕ ਸੀਤਲ ਅੰਗਰਾਲ। ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਰਿੰਕੂ ਆ ਨਾ, ਉੱਥੋਂ MP ਹੈ, ਉਹ ਤਾਂ ਸੀਤਲ ਉਂਗਰਾਲ ਦੀ ਆਪਸ ਚ ਬਣਦੀ ਨੀ ਹੈ ਜੀ, ਇਕੱਠੇ ਨੀ ਜਾ ਸਕਦੇ ਉਹ ਕਿਤੇ, ਜੇ ਕੋਈ ਕਹਿੰਦਾ। ਦੂਜੀ ਗੱਲ, ਅਜੇ ਤੱਕ BJP ਚ ਵੈਸੇ ਸਾਡੇ ਨਾਲ ਸੰਪਰਕ ਚ ਤਾਂ ਬਹੁਤ ਲੋਕ ਨੇ ਸਾਰੀਆਂ ਪਾਰਟੀਆਂ ਜੀ, ਔਰ ਆਉਣਾ ਵੀ ਚਾਹੁੰਦੇ ਨੇ ਜੀ। ਉਹਦੇ ਲਈ ਸਾਡੀ ਇੱਕ ਕਮੇਟੀ ਬਣੀ ਹੋਈ ਆ, ਉਹਦੇ ਚ ਪਹਿਲਾਂ ਉਹ ਕੇਸ ਵਿਚਾਰੇ ਜਾਂਦੇ ਨੇ ਜੀ, ਫਿਰ ਉਹ ਸਾਰੇ ਸਲਾਹ ਕਰਕੇ, ਕੇਂਦਰ ਨਾਲ ਸਲਾਹ ਕਰਕੇ, ਫਿਰ ਉਸ ਤੋਂ ਬਾਅਦ ਇਹੋ ਜਿਹੇ ਚਿਹਰੇ ਸ਼ਾਮਿਲ ਕੀਤੇ ਜਾਂਦੇ ਆ। ਤੇ ਹੋਰ ਵੀ ਲੋਕ ਆਉਣਗੇ, ਕਾਂਗਰਸ ਦੇ ਵੀ ਕਈ ਬੜੇ ਚਿਹਰੇ ਆ, ਅਕਾਲੀ ਦਲ ਦੇ ਵੀ ਕਈ ਆ, ਔਰ ਆਮ ਆਦਮੀ ਪਾਰਟੀ ਦੇ ਵੀ ਕਈ ਆ, ਐਸੀ ਕੋਈ ਗੱਲ ਨਹੀਂ ਹੈ। ਪਰ ਮੈਨੂੰ ਨੀ ਲੱਗਦਾ ਕਿ ਇਹ ਕੋਈ ਇਹਦੇ ਚ ਜ਼ਿਆਦਾ ਵਜ਼ਨ ਹੈ ਗੱਲ ਚ, ਇਹ ਕੋਈ ਅਫਵਾਹ ਲੱਗਦੀ ਹੈ ਮੈਨੂੰ ਅਜੇ ਤੱਕ ਜੀ। ਗਰੇਵਾਲ ਸਾਹਿਬ, ਆਮ ਆਦਮੀ ਪਾਰਟੀ ਦੇ ਬੁਲਾਰੇ ਵੀ ਜੁੜੇ ਸੀ ਬੱਬੀ ਬਾਦਲ, ਉਹ ਕਹਿ ਰਹੇ ਨੇ ਕਿ ਸਾਡੀ ਪਾਰਟੀ ਦੇ ਵਿੱਚ ਤਾਂ ਲੋਕ ਆਪਣੀ ਮਰਜ਼ੀ ਨਾਲ ਆਉਂਦੇ ਨੇ ਲੀਡਰ, ਤਾਂ BJP ਦਾ ਇੱਕ ਉਹ ਆ ਕਿ ਉਹ ਏਜੰਸੀਆਂ ਤੋਂ ਡਰਾ ਕੇ ਆਪਣੀ ਪਾਰਟੀ ਦੇ ਵਿੱਚ ਲੀਡਰਾਂ ਨੂੰ ਸ਼ਮੂਲੀਅਤ ਕਰਾ ਰਹੇ ਨੇ, ਇਲਜ਼ਾਮ ਲਗਾ ਰਹੇ ਨੇ ਗੰਭੀਰ ਤੁਹਾਡੇ ਤੇ। ਉਹਨੂੰ ਕਹਿਣਾ ਯਾਰ, ਤੇਰੇ ਪਿੱਛੇ ਵੀ ਨਾਮ ਬਾਦਲ ਲੱਗਦਾ, ਤੂੰ ਵੀ ਗੱਪਾਂ ਦਾ ਠੇਕਾ ਲੈ ਲਿਆ ਹੈ, ਤੇ BJP ਨੇ ਇਹਨਾਂ ਨੂੰ ਕਿਹੜੇ ਈਜੀ ਤੋਂ ਡਰਾਇਆ ਦੱਸੋ। ਔਰ ਸੀਤਲ ਉਂਗਰਾਲ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਜੀ, ਸਾਡਾ ਤਾਂ ਉਹ ਬੱਚਾ ਛੋਟਾ ਭਰਾ, ਪਰ ਕਦੇ ਉਹਦੇ ਨਾਲ ਇਹਨਾਂ ਮਾਮਲਿਆਂ ਤੇ ਗੱਲ ਨਹੀਂ ਹੋਈ। ਜੇ ਉਹਨੇ ਆਉਣਾ ਹੁੰਦਾ ਤਾਂ ਜ਼ਰੂਰ ਸਾਡੇ ਨਾਲ ਵੀ ਗੱਲ ਕਰਦਾ, ਉਹ ਤਾਂ ਕੋਈ ਗੱਲ ਨਹੀਂ ਹੋਈ। ਔਰ ਮੇਰਾ ਖਿਆਲ ਆ ED ਦਾ ਕੋਈ ਚੱਕਰ ਉਹਨਾਂ ਦਾ ਹੈ ਨਹੀਂ, ਉਹ ਤਾਂ ਮੇਰੇ ਅੱਗੇ ਫੱਕਰ ਨੇ, ਠੀਕ ਹੈ। ਐਵੇਂ ਜ਼ਿਆਦਾ ਚੱਕਰਾਂ 'ਚ ਪੈਣਾ, ਇਸ ਤਰ੍ਹਾਂ ਦੀ ਭਾਸ਼ਾ ਬੋਲਣੀ, ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਹ ਹੁਣ ਜਿਹੜੇ ਆਏ ਨੇ ED ਤੋਂ ਡਰ ਕੇ ਆਏ ਨੇ, ਬਿੱਟੂ ਨੂੰ ਕੀ ਡਰ ਸੀ ਪਹਿਲਾਂ ਤਾਂ ਇਹ ਦੱਸੋ। ਇਹੋ ਜਿਹਾ ਕੋਈ ਨਹੀਂ ਹੈ, ਇਹ ਝੂਠ ਬੋਲਦੇ ਆ। ਇਹਨਾਂ ਦੀ ਬਿਆਨਾਂ ਤੇ ਕੋਈ ਕਦੇ ਕਹਿੰਦੇ ਜੀ ਸਾਡੇ ਓਪਰੇਸ਼ਨ ਜਿਹੜਾ ਹੈਗਾ ਕਮਲ ਹੋ ਗਿਆ, ਸਾਡੇ ਤਾਂ ਓਪਰੇਸ਼ਨ ਆ ਹੋ ਗਿਆ, ਅਸੀਂ ਇਹਨਾਂ ਦਾ ਕੋਈ ਬੰਦਾ ਨਹੀਂ ਤੋੜ ਰਹੇ, ਕਿਸੇ ਨਾਲ ਗੱਲ ਨਹੀਂ ਕਰ ਰਹੇ, ਆਪਦੇ ਆਪ ਲੋਕ ਆਉਂਦੇ ਆ ਜੀ, ਅਸੀਂ ਤਾਂ ਕਿਸੇ ਨਾਲ ਅਪਰੋਚ ਨਹੀਂ ਕਰ ਰਹੇ, ਸਾਡੇ ਨਾਲ ਅਪਰੋਚ ਕਰਦੇ ਆ ਕਿ ਅਸੀਂ BJP 'ਚ ਆਉਣਾ ਚਾਹੁੰਦੇ ਹਾਂ। ਪੰਜਾਬ ਦੇ ਗਰੇਵਾਲ ਸਾਹਿਬ, ਪੰਜਾਬ ਦੇ ਵਿੱਚ ਹੋਰ ਕਿਹੜੇ ਪਾਰਟੀ ਦੇ ਲੀਡਰ ਜ਼ਿਆਦਾ ਸੰਪਰਕ 'ਚ ਨੇ, ਕਦੋਂ ਕੁ ਇਹ ਧਮਾਕੇ ਕਰਨ ਜਾ ਰਹੇ ਹੋ? ਨਹੀਂ ਤਾਂ ਅਸੀਂ ਇਹ ਨਾਂ ਦੱਸ ਕੇ ਜ਼ਾਹਿਰ ਕਰਕੇ ਤੇ ਅਸੀਂ ਆਪਣਾ ਕੰਮ ਖਰਾਬ ਕਰਨਾ ਜੀ, ਮੀਡੀਆ 'ਚ ਕਿਉਂ ਦੱਸਾਂਗੇ? ਜਦੋਂ ਆ ਜਾਣਗੇ ਤੁਹਾਨੂੰ ਪਤਾ ਲੱਗ ਜੂਗਾ, ਜਦੋਂ ਸੂਰਜ ਚੜ੍ਹਦਾ ਉਹਨੂੰ ਨਮਸਕਾਰ ਪ੍ਰਣਾਮ ਕਰਨ ਵਾਲੇ ਲੋਕ ਆ ਹੀ ਜਾਂਦੇ ਆ ਜੀ, ਤੇ ਇਸ ਕਰਕੇ ਜਦੋਂ ਸੂਰਜ ਚੜ੍ਹੂ ਪਤਾ ਲੱਗ ਜੂਗਾ। ਔਰ BJP ਪੰਜਾਬ ਦੀ ਸਭ ਤੋਂ ਬੜੀ
ਪਾਰਟੀ ਬਣ ਕੇ ਆ ਰਹੀ ਆ ਇਹਨਾਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ 'ਚ, ਤੁਸੀਂ ਦੇਖ ਲੈਣਾ। ਔਰ ਸਾਡਾ ਵੋਟ ਪਰਸੈਂਟੇਜ ਵੀ ਅਸੀਂ ਤਾਂ 24-30% ਕਹਿੰਦੇ, ਤੁਸੀਂ ਦੇਖੋ ਹੋਰ ਵੱਧ ਜਾਣਾ ਜੀ। ਠੀਕ ਹੈ, ਸਰਵੇ ਵਾਲਿਆਂ ਨੇ ਸਾਨੂੰ ਕਿਹਾ 24-30% ਤਾਂ, ਪਰ ਸਾਡਾ ਵੋਟ ਜਿਹੜਾ ਬੇਸ ਆ ਹੋਰ ਵਧਣ ਲੱਗੇ ਪੰਜਾਬ ਦੇ ਵਿੱਚ। ਹਾਂਜੀ, ਪੰਜਾਬ 'ਚ ਹੀ ਜੀ, ਕੇਂਦਰ 'ਚ ਤਾਂ ਵੈਸੇ ਹੀ ਬਹੁਤ ਜ਼ਿਆਦਾ 50% ਤੋਂ ਉੱਪਰ ਆ, ਬਾਕੀ ਸਟੇਟਾਂ 'ਚ ਤਾਂ ਤੁਸੀਂ ਇਹ ਵੀ, ਇਹ ਤੁਹਾਨੂੰ ਮੈਂ ਅੱਜ ਕਹਿ ਰਿਹਾ, ਮੇਰੀ ਆਦਤ ਨਹੀਂ, ਮੈਂ ਝੂਠ ਝਾੜ ਨਹੀਂ ਬੋਲਦਾ ਹੈਗਾ ਦੂਜੇ ਲੀਡਰਾਂ ਦੀ ਤਰ੍ਹਾਂ, ਜਿਹੜੀ ਸੱਚੀ ਗੱਲ ਆ ਉਹ ਕਹਿ ਦਈਦੀ ਆ, ਕਈ ਵਾਰ ਨੁਕਸਾਨ ਵੀ ਹੁੰਦਾ ਜੀ, ਤੇ ਮੈਂ ਸੱਚੀ ਗੱਲ ਤੁਹਾਨੂੰ ਦੱਸ ਰਿਹਾ। ਤੁਸੀਂ ਦੇਖਣਾ ਪੰਜਾਬ 'ਚ ਬਾਅਦ 'ਚ ਲੋਕ ਇਹ ਸੋਚਣਗੇ ਕਿ ਜਿਹੜੇ ਰਹਿ ਜਾਣਗੇ ਨਾ ਲੀਡਰ ਦੂਜੀਆਂ ਪਾਰਟੀਆਂ 'ਚ, ਉਹ ਸੋਚਣਗੇ ਬੀਜੇਪੀ 'ਚ ਕਿਉਂ ਨਹੀਂ ਗਏ ਜੀ। ਬਹੁਤ ਬਹੁਤ ਧੰਨਵਾਦ, ਸੁਣਿਆ ਤੁਸੀਂ ਬੀਜੇਪੀ ਦੇ ਲੀਡਰ ਹਰਜੀਤ ਸਿੰਘ ਗਰੇਵਾਲ, ਤਾਂ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇਹਨਾਂ ਚੋਣਾਂ ਦੇ ਵਿੱਚ ਬੀਜੇਪੀ ਦਾ ਵੋਟ ਬੈਂਕ ਪੰਜਾਬ ਦੇ ਵਿੱਚੋਂ ਵਧੇਗਾ, ਸਭ ਤੋਂ ਵੱਡੀ ਪਾਰਟੀ ਬਣ ਕੇ ਪੰਜਾਬ ਦੇ ਵਿੱਚ ਉੱਭਰੇਗੀ। ਇਸੇ ਦੌਰਾਨ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹਨਾਂ ਨੇ ਕਿਹਾ ਕਿ ਜੋ ਪੰਜਾਬ ਦੀਆਂ ਪਾਰਟੀਆਂ ਨੇ ਉਹਨਾਂ ਦੇ ਵੱਡੇ ਲੀਡਰ ਸਾਡੇ ਸੰਪਰਕ ਦੇ ਵਿੱਚ ਨੇ, ਕਿਸੇ ਵੀ ਸਮੇਂ ਬੀਜੇਪੀ ਦੇ ਵਿੱਚ ਐਂਟਰੀ ਹੋ ਸਕਦੀ ਹੈ, ਤਾਂ ਪੰਜਾਬ ਦੀ ਸਿਆਸਤ ਦੀ ਤਸਵੀਰ ਆ ਜਿਹੜੀ ਹਰ ਰੋਜ਼ ਬਦਲ ਰਹੀ ਆ, ਸਮੇਂ-ਸਮੇਂ 'ਤੇ ਸਮੀਕਰਨ ਬਦਲ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਲੀਡਰਾਂ ਦੀ ਐਂਟਰੀ ਬੀਜੇਪੀ ਦੇ ਵਿੱਚ ਹੋ ਸਕਦੀ ਆ। ਤਾਂ ਜਦੋਂ ਇਹਨਾਂ ਦੋਵੇਂ ਲੀਡਰਾਂ ਦੀ ਪਹਿਲਾਂ ਚਰਚਾ ਚੱਲੀ ਸੀ ਕਿ ਬੀਜੇਪੀ ਦੇ ਵਿੱਚ ਇਹਨਾਂ ਦੀ ਐਂਟਰੀ ਹੋਣ ਵਾਲੀ ਆ, ਤਾਂ ਇਹਨਾਂ ਦੇ ਵੱਲੋਂ ਸਫਾਈ ਦਿੱਤੀ ਗਈ ਆ, ਤਾਂ ਉਸ ਦੌਰਾਨ ਕੀ ਕਿਹਾ ਸੀ ਉਹ ਵੀ ਸੁਣੋ। ਰਾਮ ਜੀ ਦੇ ਜਨਮ ਸਥਾਨ ਦੇ ਉੱਤੇ ਦਰਸ਼ਨ ਕਰਕੇ ਆਏ ਹਾਂ, ਔਰ ਜਿਹੜੀ ਨਵੀਂ ਸ਼ੁਰੂ ਕਰਨ ਜਾ ਰਹੇ ਹਾਂ ਉਹਦੇ ਬਾਰੇ ਅਰਦਾਸ ਕਰਕੇ ਕਿ ਸਫਲਤਾ ਪ੍ਰਾਪਤ ਹੋਵੇ, ਔਰ ਪਰਮਾਤਮਾ ਮੈਨੂੰ ਤਾਕਤ ਬਖਸ਼ੇ ਕਿ ਮੈਂ ਜਲੰਧਰ ਦੇ ਲੋਕਾਂ ਦੀ ਹੈ ਜਿਹੜੀ ਆਉਣ ਵਾਲੇ 5 ਸਾਲ ਹੈ ਜਿਹੜੀ ਸੇਵਾ ਕਰ ਸਕਾਂ, ਔਰ ਜਲੰਧਰ ਦੀਆਂ ਜਿਹੜੀਆਂ ਲੋੜਾਂ ਜੋ ਸਾਡੇ ਸ਼ਹਿਰ ਨੂੰ, ਸਾਡੇ ਰੂਰਲ ਇਲਾਕੇ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਕੇਂਦਰ ਸਰਕਾਰ ਵੱਲੋਂ, ਉਹਨਾਂ ਸਹੂਲਤਾਂ ਨੂੰ ਜਿਹੜਾ ਪੂਰਾ ਕਰ ਸਕਾਂ, ਇਸ ਮਕਸਦ ਦੇ ਨਾਲ ਅੱਜ ਇੱਥੇ ਆ ਕੇ ਨਮਨ ਕੀਤਾ ਆਪਣੇ ਪਰਿਵਾਰ ਦੇ ਨਾਲ। ਸੋ ਕਿਉਂਕਿ ਅੱਜ ਕਾਫੀ ਸਖਤੀ ਸੀ ਮੰਦਿਰ ਪਰਿਸਰ ਦੇ ਵਿੱਚ ਲਾਈਵ ਜਿਹੜਾ ਕਰਨਾ, ਬਿਲਕੁਲ ਪਿਛਲੇ 4-5 ਦਿਨਾਂ ਤੋਂ ਕਾਫੀ ਸਖਤੀ ਚੱਲ ਰਹੀ ਸੀ, ਇਸ ਕਰਕੇ ਮੰਦਿਰ ਪਰਿਸਰ ਦੇ ਵਿੱਚ ਜਾ ਕੇ ਲਾਈਵ ਨਹੀਂ ਹੋ ਸਕਿਆ। ਸੋ ਮੈਂ ਇੱਕ ਵਾਰੀ ਫਿਰ ਪਾਰਟੀ ਦਾ ਧੰਨਵਾਦ ਕਰਦਾ, ਆਪਣੇ ਜਲੰਧਰ ਦੇ ਭਰਾਵਾਂ ਦਾ, ਸਾਥੀਆਂ ਦਾ, ਸਾਰੇ ਵਰਗਰ ਭਰਾਵਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੀ ਸ਼ੁਭਕਾਮਨਾ ਸਦਕਾ ਦੂਸਰੀ ਪਾਰੀ ਜਿਹੜੀ ਹੈ ਸ਼ੁਰੂ ਕਰਨ ਦਾ ਮੈਨੂੰ ਸੁਭਾਅ ਪ੍ਰਾਪਤ ਹੋਇਆ। ਔਰ ਮੈਂ ਆਸ ਕਰਦਾ ਕਿ ਆਪਾਂ ਸਾਰੇ ਸ਼ਹਿਰ ਦੇ ਜਿਹੜੇ ਸੱਜਣ ਮਿੱਤਰ, ਦੋਸਤ, ਵਰਕਰ ਰਲ ਮਿਲ ਕੇ ਇਸ ਵਾਰ ਦੀ ਜਿਹੜੀ ਜਿੱਤ ਹੈ, ਇਹਨੂੰ ਪਿਛਲੀ ਵਾਰ ਨਾਲ ਵੀ ਜਿਹੜਾ ਵੱਡੀ ਜਿੱਤ ਦੇ ਵਿੱਚ ਬਦਲ ਕੇ ਇੱਕ ਦੁਆਬੇ ਦੇ ਵਿੱਚ ਜਿਹੜਾ ਇੱਕ ਨਵਾਂ ਇਤਿਹਾਸ ਲਿਖਾਂਗੇ। ਹੁਣੇ ਹੁਣੇ ਪ੍ਰਭੂ ਰਾਮ ਜੀ ਦੇ ਜਨਮ ਸਥਾਨ ਦੇ ਉੱਤੇ ਦਰਸ਼ਨ ਕਰਕੇ ਆਏ ਹਾਂ, ਔਰ ਜਿਹੜੀ ਨਵੀਂ ਸ਼ੁਰੂ ਕਰਨ ਜਾ ਰਹੇ ਹਾਂ ਉਹਦੇ ਬਾਰੇ ਅਰਦਾਸ ਕਰਕੇ ਕਿ ਸਫਲਤਾ ਪ੍ਰਾਪਤ ਹੋਵੇ, ਔਰ ਪਰਮਾਤਮਾ ਮੈਨੂੰ ਤਾਕਤ ਬਖਸ਼ੇ ਕਿ ਮੈਂ ਜਲੰਧਰ ਦੇ ਲੋਕਾਂ ਦੀ ਹੈ ਜਿਹੜੀ ਆਉਣ ਵਾਲੇ 5 ਸਾਲ ਹੈ ਜਿਹੜੀ ਸੇਵਾ ਕਰ ਸਕਾਂ, ਔਰ
ਜਲੰਧਰ ਦੀਆਂ ਜਿਹੜੀਆਂ ਲੋੜਾਂ ਜੋ ਸਾਡੇ ਸ਼ਹਿਰ ਨੂੰ ਸਾਡੇ ਰੂਰਲ ਇਲਾਕੇ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਕੇਂਦਰ ਸਰਕਾਰ ਵੱਲੋਂ, ਉਹਨਾਂ ਸਹੂਲਤਾਂ ਨੂੰ ਜਿਹੜਾ ਪੂਰਾ ਕਰ ਸਕਾਂ, ਇਸ ਮਕਸਦ ਦੇ ਨਾਲ ਅੱਜ ਇੱਥੇ ਆ ਕੇ ਨਮਨ ਕੀਤਾ ਆਪਣੇ ਪਰਿਵਾਰ ਦੇ ਨਾਲ। ਸੋ ਕਿਉਂਕਿ ਅੱਜ ਕਾਫੀ ਸਖਤੀ ਸੀ ਮੰਦਿਰ ਪਰਿਸਰ ਦੇ ਵਿੱਚ ਲਾਈਵ ਜਿਹੜਾ ਕਰਨਾ, ਬਿਲਕੁਲ ਪਿਛਲੇ 4-5 ਦਿਨਾਂ ਤੋਂ ਕਾਫੀ ਸਖਤੀ ਚੱਲ ਰਹੀ ਸੀ, ਇਸ ਕਰਕੇ ਮੰਦਿਰ ਪਰਿਸਰ ਦੇ ਵਿੱਚ ਜਾ ਕੇ ਲਾਈਵ ਨਹੀਂ ਹੋ ਸਕਿਆ। ਸੋ ਮੈਂ ਇੱਕ ਵਾਰੀ ਫਿਰ ਪਾਰਟੀ ਦਾ ਧੰਨਵਾਦ ਕਰਦਾ, ਆਪਣੇ ਜਲੰਧਰ ਦੇ ਭਰਾਵਾਂ ਦਾ, ਸਾਥੀਆਂ ਦਾ, ਸਾਰੇ ਵਰਗ ਭਰਾਵਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੀ ਸ਼ੁਭ ਕਾਮਨਾ ਸਦਕਾ ਦੂਸਰੀ ਪਾਰੀ ਜਿਹੜੀ ਹੈ ਸ਼ੁਰੂ ਕਰਨ ਦਾ ਮੈਨੂੰ ਸੁਭਾਅ ਪ੍ਰਾਪਤ ਹੋਇਆ। ਔਰ ਮੈਂ ਆਸ ਕਰਦਾ ਕਿ ਆਪਾਂ ਸਾਰੇ ਸ਼ਹਿਰ ਦੇ ਜਿਹੜੇ ਸੱਜਣ ਮਿੱਤਰ, ਦੋਸਤ, ਵਰਕਰ ਰਲ ਮਿਲ ਕੇ ਇਸ ਵਾਰ ਦੀ ਜਿਹੜੀ ਜਿੱਤ ਹੈ ਇਹਨੂੰ ਪਿਛਲੀ ਵਾਰ ਨਾਲ ਵੀ ਜਿਹੜਾ ਵੱਡੀ ਜਿੱਤ ਦੇ ਵਿੱਚ ਬਦਲ ਕੇ ਇੱਕ ਦੁਆਬੇ ਦੇ ਵਿੱਚ ਜਿਹੜਾ ਇੱਕ ਨਵਾਂ ਇਤਿਹਾਸ ਲਿਖਾਂ। ਹੁਣੇ ਹੁਣੇ ਪ੍ਰਭੂ ਰਾਮ ਜੀ ਦੇ ਜਨਮ ਸਥਾਨ ਦੇ ਉੱਤੇ ਦਰਸ਼ਨ ਕਰਕੇ ਆਏ ਹਾਂ, ਔਰ ਜਿਹੜੀ ਨਵੀਂ ਇਨਿੰਗ ਸ਼ੁਰੂ ਕਰਨ ਜਾ ਰਹੇ ਹਾਂ ਉਹਦੇ ਬਾਰੇ ਅਰਦਾਸ ਕਰਕੇ ਕਿ ਸਫਲਤਾ ਪ੍ਰਾਪਤ ਹੋਵੇ ਔਰ ਪਰਮਾਤਮਾ ਮੈਨੂੰ ਤਾਕਤ ਬਖਸ਼ੇ ਕਿ ਮੈਂ ਜਲੰਧਰ ਦੇ ਲੋਕਾਂ ਦੀ ਹੈ ਜਿਹੜੀ ਆਉਣ ਵਾਲੇ 5 ਸਾਲ ਹੈ ਜਿਹੜੀ ਸੇਵਾ ਕਰ ਸਕਾਂ, ਔਰ ਜਲੰਧਰ ਦੀਆਂ ਜਿਹੜੀਆਂ ਲੋੜਾਂ ਜੋ ਸਾਡੇ ਸ਼ਹਿਰ ਨੂੰ, ਸਾਡੇ ਰੂਰਲ ਇਲਾਕੇ ਨੂੰ। ਸਾਥੀਓ ਨਮਸਕਾਰ, ਪਤਾ ਨਹੀਂ ਕਿ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟਿਆ ਗਿਆ ਸੀ ਮੇਰਾ, ਕਿ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਜਿੱਦਾਂ ਦੱਸ ਰਿਹਾ ਸੀ ਕਿ ਕੁਛ ਲੋਕ ਮੇਰੇ ਪ੍ਰਤੀ ਅਫਵਾਹ ਫੈਲਾ ਰਹੇ ਆ, ਅਫਵਾਹ ਤੋਂ ਬਚੋ। ਜਿੰਨੇ ਵੀ ਮੇਰੇ ਸਾਥੀ ਜਲੰਧਰ ਤੋਂ ਮੈਨੂੰ ਦੇਖ ਰਹੇ ਆ, ਦੱਸਣਾ ਚਾਹੁੰਦਾ ਕਿ ਮੈਂ ਕਿਸੇ ਵੀ ਤਰੀਕੇ ਦਾ ਕੋਈ ਵੀ ਇੱਦਾਂ ਦੀ ਕੋਈ ਪਾਰਟੀ 'ਚ ਨਹੀਂ ਜਾ ਰਿਹਾ, ਨਾ ਕੋਈ ਕਦਮ ਉਠਾ ਰਿਹਾ। ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਹੀ ਹਾਂ, ਆਮ ਆਦਮੀ ਪਾਰਟੀ ਦਾ ਹੀ ਵਿਧਾਇਕ ਹਾਂ। ਅੱਜ ਪਾਰਟੀ ਪ੍ਰਤੀ ਜੋ ਵੀ ਮੇਰੀ ਜ਼ਿੰਮੇਵਾਰੀ ਲਗਾਈ ਜਾ ਰਹੀ ਹੈ ਉਸ ਨੂੰ ਮੈਂ ਪੂਰਾ ਕਰ ਰਿਹਾ। ਪਰ ਕਿਹੜੇ ਲੋਕ ਹੈ ਜਿਹੜੇ ਮਜ਼ਾ ਲੈ ਰਹੇ ਆ ਉਹਨਾਂ ਦਾ ਮੈਂ ਜਵਾਬ ਨਹੀਂ ਦੇ ਸਕਦਾ। ਮੈਂ ਤੁਹਾਡੇ ਵਿੱਚ ਇਸ ਕਰਕੇ ਆਇਆ ਕਿ ਮੈਂ ਨਿੱਜੀ ਕੰਮ ਦੇ ਲਈ, ਤੁਹਾਨੂੰ ਪਤਾ ਮੈਂ ਹਰ ਹਫ਼ਤੇ ਦਿੱਲੀ ਆਉਂਦਾ ਆਪਣੇ ਕਾਰੋਬਾਰ ਦੇ ਲਈ, ਅਤੇ ਇਸ ਕਰਕੇ ਮੈਂ ਅੱਜ ਕੰਮ ਦੇ ਲਈ ਆਇਆ, ਮੈਂ ਅੱਜ ਸ਼ਾਮ ਨੂੰ ਵਾਪਸ ਜਲੰਧਰ ਆ ਰਿਹਾ। ਪਰ ਜਿਹੜੇ ਲੋਕ ਵੀ ਇਸ ਚੀਜ਼ ਦਾ ਮਜ਼ਾ ਲੈ ਰਹੇ ਉਹਨਾਂ ਨੂੰ ਮੈਂ ਇਹੀ ਕਹਾਂਗਾ, ਕਈ ਲੋਕ ਖਬਰਾਂ ਦੇ ਰਾਹੀਂ ਵੀ ਲੈ ਰਹੇ ਆ ਕਿ ਖਬਰਾਂ ਦਾ ਜਿਹੜਾ ਮਸਾਲਾ ਲਗਾ ਰਹੇ ਆ, ਅਗਰ ਉਹ ਕੋਈ ਵੀ ਖਬਰ ਲਗਾਉਣਾ ਚਾਹੁੰਦੇ ਆ ਪਲੀਜ਼ ਮੇਰੀ ਜ਼ਰੂਰ ਵਾਈਟ ਲਾਇਆ ਜਾਵੇ ਜਾਂ ਮੇਰਾ ਵਰਸ਼ਨ ਲਿਆ ਜਾਵੇ, ਇਸ ਕਰਕੇ ਕਿ ਇੱਦਾਂ ਨਾ ਲਗਾਇਆ ਜਾਵੇ ਮੇਰੇ ਸਾਥੀਆਂ ਨੂੰ ਕੋਈ ਮਹਿਸੂਸ ਹੋਵੇ ਜਾਂ ਮੇਰੇ ਹਲਕੇ ਨੂੰ ਕੁਛ ਮਹਿਸੂਸ ਹੋਵੇ। ਬਾਕੀ ਦੋਸਤੋ ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਇਸ ਕਰਕੇ ਮੈਂ ਕਿਸੇ ਨੂੰ ਵੀ ਜਿਹੜੇ ਲੋਕਾਂ ਨੂੰ ਇਹ ਮਜ਼ੇ ਲੈਣ ਦੀ ਆਦਤ ਆ ਉਹ ਲੋਕ ਲੈਂਦੇ ਰਹਿੰਦੇ, ਉਹਨਾਂ ਮਗਰ ਨਾ ਜਾਓ। ਤੁਸੀਂ ਕਿਸੇ ਵੀ ਫਾਹ ਦੇ ਪਿੱਛੇ ਨਹੀਂ ਜਾਣਾ, ਜਦ ਵੀ ਤੁਹਾਨੂੰ ਕੋਈ ਲੱਗੇ ਡਾਊਟ ਮੈਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੈਟਵਰਕ ਫਿਰ ਪ੍ਰੋਬਲਮ ਆ ਰਹੀ ਹੈ ਸਾਥੀਓ, ਨੈਟਵਰਕ ਪ੍ਰੋਬਲਮ ਆ ਰਹੀ ਹੈ, ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕੋਈ ਵੀ ਐਸੀ ਕੋਈ ਗੱਲ ਨਹੀਂ ਹੈ, ਮੈਂ ਪਾਰਟੀ ਪ੍ਰਤੀ ਪਾਰਟੀ ਦੇ ਨਾਲ ਖੜਾ ਅਤੇ ਤੁਹਾਡੇ ਲਈ ਸੇਵਾ ਜਿੱਦਾਂ ਮੈਂ ਕਰ ਰਿਹਾ ਉਹ ਸੇਵਾ ਉੱਦਾਂ ਹੀ ਕਰਦਾ ਰਹਾਂਗਾ। ਤੁਹਾਡੇ ਵਿੱਚ ਹਾਂ ਜਿਹੜੇ ਲੋਕ ਇੱਦਾਂ ਦੀ ਅਫਵਾਹ ਫੈਲਾ ਰਹੇ ਉਹਨਾਂ ਤੋਂ ਬਚੋ ਅਤੇ ਪਾਰਟੀ ਪ੍ਰਤੀ ਜੋ ਤੁਸੀਂ ਤੁਹਾਡੀ ਜ਼ਿੰਮੇਵਾਰੀ ਲੱਗੀ ਉਸ ਨੂੰ ਪੂਰਾ ਕਰੋ। ਬਹੁਤ ਬਹੁਤ ਧੰਨਵਾਦ, ਜੈ ਹਿੰਦ। ਸੁਣਿਆ ਤੁਸੀਂ, ਇਹ ਦੋਵੇਂ ਆਮ ਆਦਮੀ ਪਾਰਟੀ ਦੇ ਲੀਡਰ ਜੋ ਇਹ ਚਰਚਾ ਚੱਲੀ ਆ ਉਸ ਨੂੰ
ਕੁਝ ਦਿਨ ਪਹਿਲਾਂ ਨਕਾਰ ਰਹੇ ਸੀ ਤਾਂ ਉਹਨਾਂ ਦੇ ਵੱਲੋਂ ਦਾਅਵਾ ਹੀ ਕੀਤਾ ਜਾ ਰਿਹਾ ਸੀ ਕਿ ਇਹ ਸਿਰਫ ਅਫਵਾਹ ਹੈ ਤਾਂ ਉਹ ਪਾਰਟੀ ਨੂੰ ਛੱਡ ਕੇ ਨਹੀਂ ਜਾਣਗੇ। ਪਰ ਇਸੇ ਦੌਰਾਨ ਹੁਣ ਨਵੀਂ ਅਪਡੇਟ ਵੀ ਆ ਰਹੀ ਹੈ ਕਿ ਕਿਸੇ ਵੀ ਸਮੇਂ ਪਾਰਟੀ ਦੇ ਵਿੱਚ ਜੁਆਇਨ ਕਰ ਸਕਦੇ ਨੇ, ਪਰ ਹਜੇ ਤੱਕ ਕੋਈ ਉਹਨਾਂ ਦਾ ਬਿਆਨ ਸਾਹਮਣੇ ਨਹੀਂ ਆਇਆ। ਹੁਣ ਇਸ ਨਵੀਂ ਚਰਚਾ 'ਤੇ ਭਾਵੇਂ ਕਿ ਖਬਰਾਂ ਜ਼ਰੂਰ ਨੇ ਵੀ ਕਿਸੇ ਵੀ ਸਮੇਂ ਬੀਜੇਪੀ ਦੇ ਵਿੱਚ ਐਂਟਰੀ ਹੋ ਸਕਦੀ ਆ। ਵੱਡੀ ਖਬਰ ਹੈ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ। ਜੇਕਰ ਉਹਨਾਂ ਦੀ ਐਂਟਰੀ ਬੀਜੇਪੀ ਦੇ ਵਿੱਚ ਹੁੰਦੀ ਹੈ ਤਾਂ ਪੰਜਾਬ ਦੀ ਤਸਵੀਰ ਹੋਰ ਬਦਲ ਸਕਦੀ ਹੈ। ਜਲੰਧਰ ਹਲਕੇ ਦੇ ਵਿੱਚ ਨਵੀਂ ਹਲਚਲ ਹੋਵੇਗੀ ਤਾਂ ਇਹ ਚਿਹਰੇ ਜਦੋਂ ਉਸ ਪਾਰਟੀ ਦੇ ਵਿੱਚ ਜਾਣਗੇ, ਚਰਚਾ ਜ਼ਰੂਰ ਆ ਪਰ ਹਜੇ ਤੱਕ ਕੋਈ ਜਿਹੜੀ ਖਬਰ ਉਹ ਪੱਕੀ ਸਾਹਮਣੇ ਨਹੀਂ ਆ ਰਹੀ। ਤਾਂ ਸੂਤਰਾਂ ਹਵਾਲੇ ਤੋਂ ਖਬਰ ਜ਼ਰੂਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਿਸੇ ਵੀ ਸਮੇਂ ਬੀਜੇਪੀ ਦੇ ਵਿੱਚ ਜਾ ਸਕਦੇ ਨੇ। ਉਹਨਾਂ ਦੀ ਐਂਟਰੀ ਹੋ ਸਕਦੀ ਆ। ਸੂਤਰਾਂ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਲਗਾਤਾਰ ਬੀਜੇਪੀ ਪੰਜਾਬ ਦੇ ਵਿੱਚ ਸਨ ਲਗਾ ਰਹੀ ਆ। ਵੱਡੇ ਪਾਰਟੀਆਂ ਦੇ ਚਿਹਰੇ ਨੇ ਜੋ ਬੀਜੇਪੀ ਦੇ ਵਿੱਚ ਜਾ ਰਹੇ ਨੇ। ਸਾਡੇ ਨਾਲ ਬੀਜੇਪੀ ਦੇ ਸੀਨੀਅਰ ਲੀਡਰ ਬਨੀਤ ਜੋਸ਼ੀ ਵੀ ਜੁੜ ਚੁੱਕੇ ਨੇ। ਜੋਸ਼ੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਖਬਰਾਂ ਆ ਰਹੀਆਂ ਨੇ ਕਿ MP ਰਿੰਕੂ ਅਤੇ ਵਿਧਾਇਕ ਉਂਗਰਾਲ ਬੀਜੇਪੀ ਦੇ ਵਿੱਚ ਕਿਸੇ ਵੀ ਸਮੇਂ ਜਾ ਸਕਦੇ ਨੇ, ਉਹਨਾਂ ਦੀ ਐਂਟਰੀ ਹੋ ਸਕਦੀ ਹੈ? ਇਸ ਤਰ੍ਹਾਂ ਕਿ ਮੇਰੇ ਕੋਲ ਇਹਦੀ ਕੋਈ ਜਾਣਕਾਰੀ ਨਹੀਂ ਹੈ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਬਈ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਵਾਸਤੇ ਇੱਕ ਮਾਹੌਲ ਬਣਿਆ ਹੋਇਆ ਜੀ। ਭਾਰਤੀ ਜਨਤਾ ਪਾਰਟੀ ਦੇ ਸਾਡੇ ਸਰਵੋੱਚ ਨੇਤਾ ਸ੍ਰੀ ਨਰਿੰਦਰ ਮੋਦੀ ਜੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਨੇ 10 ਸਾਲ ਤੋਂ, ਉਹਨਾਂ ਦੀ ਜਿਹੜੀ ਲੋਕ ਪੱਖੀ ਨੀਤੀ ਹੈ ਉਹਨਾਂ ਕਰਕੇ ਲੋਕਾਂ ਦਾ ਬੀਜੇਪੀ ਪ੍ਰਤੀ ਇੱਕ ਰੁਝਾਨ ਵਧਿਆ ਔਰ ਉਹ ਅਸਲ ਪੰਜਾਬ 'ਚ ਵੀ ਦਿਖ ਰਿਹਾ। ਹੁਣ ਲੇਟੈਸਟ ਜਿਹੜੀ ਐਂਟਰੀ ਰਵਨੀਤ ਬਿੱਟੂ ਜੀ ਦੀ ਹੋਈ ਹੈ ਉਹ ਉਸੀ ਕਰਕੇ ਹੋਈ ਹੈ। ਹੁਣ ਅਗਲਾ ਹੈ, ਜੇ ਤੁਸੀਂ ਕਹਿੰਦੇ ਹੋ ਇਹ ਲੋਕ ਆ ਰਹੇ ਨੇ, ਸ਼ੀਤਲ ਉਂਗਰਾਲ MLA ਹੈ, ਰਿੰਕੂ ਆਲਰੇਡੀ MP ਹੈਗਾ, ਜੋ MP ਦਾ ਕੈਂਡੀਡੇਟ ਵੀ ਹੈ ਆਮ ਆਦਮੀ ਪਾਰਟੀ ਦਾ। ਇਸ ਮੌਕੇ ਤੇ ਇਸਦੀ ਚਰਚਾ ਉੱਠਣੀ ਵੀ ਜਿਹੜੀ ਸ਼ੋਅ ਕਰਦੀ ਕਿ ਆਮ ਆਦਮੀ ਪਾਰਟੀ ਕਿੰਨੀ ਕਮਜ਼ੋਰ ਹੋਊਗੀ, ਜੁਆਇਨ ਕਰਨਗੇ ਨਹੀਂ ਕਰਨਗੇ ਮੈਨੂੰ ਨਹੀਂ ਪਤਾ, ਪਰ ਚਰਚਾ ਉੱਠਣਾ ਵੀ ਸ਼ੋਅ ਕਰਦਾ ਹੈ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਕਿੰਨੀ ਕਮਜ਼ੋਰ ਹੋ ਗਈ ਹੈ ਕਿ ਅੱਜ ਉਹਨਾਂ ਦੇ ਵਿਧਾਇਕ ਤੇ ਸਾਂਸਦ ਵੀ ਉਹਨਾਂ ਨੂੰ ਛੱਡਣ ਨੂੰ ਫਿਰਦੇ ਨੇ ਜੀ। ਬਨੀਤ ਜੀ, ਜਿਸ ਤਰ੍ਹਾਂ ਹੁਣ ਲਗਾਤਾਰ ਪੰਜਾਬ ਦੇ ਵਿੱਚੋਂ ਆਗੂਆਂ ਦੀ ਐਂਟਰੀ ਹੋ ਰਹੀ ਹੈ ਬੀਜੇਪੀ ਦੇ ਵਿੱਚ, ਕਿੰਨੀ ਕੁ ਮਜ਼ਬੂਤੀ ਮੰਨਦੇ ਤੁਸੀਂ ਪੰਜਾਬ ਦੇ ਵਿੱਚ ਕਿੰਨਾ ਕੁ ਫਾਇਦਾ ਹੋਣ ਜਾ ਰਿਹਾ? ਜਿਸ ਤਰ੍ਹਾਂ ਕੱਲ MP ਬਿੱਟੂ ਗਏ ਨੇ, MP ਮਹਾਰਾਣੀ ਪ੍ਰਨੀਤ ਕੌਰ ਗਏ ਨੇ ਬੀਜੇਪੀ ਦੇ ਵਿੱਚ। ਦੇਖੋ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈਗਾ ਪ੍ਰਭਾਵ ਪੂਰੇ ਦੇਸ਼ 'ਚ ਵੱਧ ਰਿਹਾ। ਹੁਣ ਸਾਡਾ ਪੜੋਸੀ ਸੂਬਾ ਦੇਖੋ ਰਾਜਸਥਾਨ, ਅਸੀਂ ਉੱਥੋਂ ਚੋਣ ਜਿੱਤੀ ਹੈ ਭਾਰਤੀ ਜਨਤਾ ਪਾਰਟੀ ਨੇ। ਹਰਿਆਣਾ 'ਚ ਸਾਡੀ ਸਰਕਾਰ ਹੈ, ਠੀਕ ਹੈ, ਹਿਮਾਚਲ ਸਾਡੀ ਸਰਕਾਰ ਨਹੀਂ ਹੈ ਪਰ ਪਿੱਛੇ ਸਾਡੀ ਸਰਕਾਰ ਸੀਗੀ,
ਤੇ ਤੁਸੀਂ ਦੇਖੋਗੇ ਕਿ ਆਸ ਪਾਸ ਯੂਪੀ ਚ ਸਾਡੀ ਸਰਕਾਰ ਹੈ, ਇੱਥੇ ਸੂਬਾ ਹਲਕਾ ਹਲਕਾ ਯੂਪੀ ਬਲਦਾ ਹੈ, ਉੱਤਰਾਖੰਡ ਚ ਸਾਡੀ ਸਰਕਾਰ ਹੈ, ਇਸੇ ਪੰਜਾਬ ਦੇ ਆਸ ਪਾਸ ਹਰ ਜਗ੍ਹਾ ਭਾਰਤੀ ਜਨਤਾ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਔਰ ਖਾਸ ਕਰਕੇ ਜਦ ਪੰਜਾਬ ਦੇ ਅੰਦਰ ਦਹਿਸ਼ਤ ਗੈਂਗਸਟਰ ਜਿਹੜਾ ਹੈ ਦਬਦਬਾ ਵੱਧ ਰਿਹਾ ਹੈ, ਪੰਜਾਬ ਦੇ ਅੰਦਰ ਲੁੱਟਾਂ ਖੋਹ ਦੀ ਵਾਰਦਾਤਾਂ ਹੋ ਰਹੀਆਂ, ਲੋਕਾਂ ਤੋਂ ਜਿਹੜਾ ਹੈਗਾ ਐਕਸਟੋਰਸ਼ਨ ਕੀਤਾ ਜਾ ਰਿਹਾ, ਪੈਸਾ ਜਬਰੀ ਵਸੂਲਿਆ ਜਾ ਰਿਹਾ, ਉਸ ਪੂਰੀ ਬੈਕਗ੍ਰਾਉਂਡ ਦੇ ਅੰਦਰ ਜਿਹੜਾ ਹੈਗਾ ਯੋਗੀ ਮਾਡਲ ਦੀ ਚਰਚਾ ਹੋ ਰਹੀ ਹੈ। ਮਤਲਬ ਮੁੱਖ ਮੰਤਰੀ ਪੰਜਾਬ ਦਾ ਕੌਣ ਹੈ ਭਗਵੰਤ ਮਾਨ? ਚਰਚਾ ਕਿਹਦੀ ਹੁੰਦੀ ਹੈ? ਯੂਪੀ ਦੇ ਮੁੱਖ ਮੰਤਰੀ ਯੋਗੀ ਦੀ। ਯੋਗੀ ਕੌਣ? ਭਾਰਤੀ ਜਨਤਾ ਪਾਰਟੀ ਦਾ ਲੀਡਰ ਜਿਹੜਾ ਅੱਜ ਮੁੱਖ ਮੰਤਰੀ ਹੈ, ਠੀਕ ਹੈ। ਤੋ ਇਸ ਕਰਕੇ ਪੰਜਾਬ ਦੇ ਅੰਦਰ ਲੋਕਾਂ ਦੇ ਅੰਦਰ ਇੱਕ ਖੂਬ ਚਰਚਾ ਬੀਜੇਪੀ ਨੂੰ ਲੈ ਕੇ, ਇਹ ਬੀਜੇਪੀ ਦੀ ਜਿਹੜੀ ਨੈਸ਼ਨਲ ਗਵਰਨਮੈਂਟ ਦੀ ਪਰਫਾਰਮੈਂਸ ਹੈ ਔਰ ਸੂਬਾ ਗਵਰਨਮੈਂਟ ਦੀ ਪਰਫਾਰਮੈਂਸ ਹੈ, ਖਾਸ ਕਰਕੇ ਯੂਪੀ ਦੀ, ਇਹ ਉਹਦਾ ਇੰਪੈਕਟ ਜਿਹੜਾ ਹੈਗਾ ਪੰਜਾਬ ਦੇ ਅੰਦਰ ਲੋਕਾਂ ਦੇ ਮਨਾਂ ਤੇ ਹੋ ਗਿਆ। ਲੋਕ ਜਾ ਕੇ ਨੇ ਔਰ ਉਹਨੂੰ ਸਮਝ ਵੀ ਆ ਗਿਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਕੱਟਰ ਇਮਾਨਦਾਰ ਕਹਿੰਦੀ ਹੈ ਪਰ ਕੱਟਰ ਬੇਈਮਾਨ ਪਾਰਟੀ ਹੈ। ਦੇਖੋ ਇਹ ਜਿੰਨਾ ਮਰਜ਼ੀ ਸ਼ੋਰ ਪਾਉਣਾ ਚਾਹੁਣ ਆਮ ਆਦਮੀ ਪਾਰਟੀ ਵਾਲੇ ਪਾ ਸਕਦੇ ਨੇ, ਪਰ ਮਨੀਸ਼ ਸਿਸੋਦੀਆ ਜੀ ਨੂੰ ਜਾਂ ਸੰਜੇ ਸਿੰਘ ਜੀ ਨੂੰ ਜਾਂ ਸਤਿੰਦਰ ਜੈਨ ਜੀ ਨੂੰ ਕੋਰਟਾਂ ਤੋਂ ਵੀ ਜ਼ਮਾਨਤ ਨਹੀਂ ਮਿਲੀ। ਹੁਣ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਫੇਰ 4 ਵਜੇ ਹੈ, ਉਹਨਾਂ ਨੂੰ ਵੀ ਮੈਨੂੰ ਲੱਗਦਾ ਜ਼ਮਾਨਤ ਨਹੀਂ ਮਿਲੇਗੀ, ਬਾਕੀ ਕੋਰਟ ਦੇ ਨਿਰਣੇ ਦਾ ਇੰਤਜ਼ਾਰ ਕਰਦੇ ਹਾਂ, ਕਿਉਂਕਿ ਜੋ ਇਹਨਾਂ ਦੇ ਆਰੋਪ ਈਡੀ ਨੇ ਲਗਾਏ, ਜੋ ਤੱਥ ਕੋਰਟ ਸਾਹਮਣੇ ਰੱਖੇ, ਕੋਰਟ ਨੂੰ ਲੱਗਿਆ ਹਾਂ ਇਹ ਤੱਥ ਮਹੱਤਵਪੂਰਨ ਨੇ, ਇਹਨਾਂ ਦੇ ਲੱਗਦਾ ਕਿ ਇਹਨਾਂ ਨੇ ਕੋਈ ਨਾ ਕੋਈ ਗੜਬੜ ਕੀਤੀ ਹੋਈ ਹੈ, ਇਸ ਕਰਕੇ ਜਿਹੜਾ ਹੈਗਾ ਇਹ ਇਹਨਾਂ ਨੂੰ ਜ਼ਮਾਨਤ ਦੇਣੀ ਨਹੀਂ ਬਣਦੀ। ਪਰ ਆਮ ਆਦਮੀ ਪਾਰਟੀ ਦੇ ਲੀਡਰ ਨੇ ਇਲਜ਼ਾਮ ਲਗਾ ਰਹੇ ਨੇ, ਉਹ ਕਹਿ ਰਹੇ ਨੇ ਕਿ ਡਰਾ ਧਮਕਾ ਕੇ ਬੀਜੇਪੀ ਏਜੰਸੀਆਂ ਤੋਂ ਆਪਣੇ ਪਾਰਟੀ ਦੇ ਵਿੱਚ ਲੀਡਰਾਂ ਦੀ ਸ਼ਮੂਲੀਅਤ ਕਰਾ ਰਹੀ ਆ। ਹੁਣੇ ਹੁਣੇ ਸਾਡੇ ਨਾਲ ਬੱਬੀ ਬਾਦਲ ਜੁੜੇ ਸੀ, ਉਹ ਇਲਜ਼ਾਮ ਲਗਾ ਕੇ ਗਏ ਨੇ। ਬੱਬੀ ਬਾਦਲ ਜੀ ਇਲਜ਼ਾਮ ਲਾ ਸਕਦੇ ਨੇ, ਮੈਂ ਕਿਹੜਾ ਰੋਕ ਸਕਦਾ ਉਹਨਾਂ ਨੂੰ, ਆਮ ਆਦਮੀ ਪਾਰਟੀ ਦਾ ਜੋ ਕਹਿਣਾ ਚਾਹੇ ਕਵੇ, ਲੇਕਿਨ ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ, ਪੂਰੇ ਦੇਸ਼ ਦੇ ਲੋਕਾਂ ਨੂੰ ਪਤਾ ਕਿ ਜਦ ਪੰਜਾਬ ਦੇ ਅੰਦਰ ਸਾਡੀ ਸਰਕਾਰ ਬਣੀ ਉਹਦੇ 4-5 ਦਿਨ ਦੇ ਅੰਦਰ ਹੀ ਕੁਮਾਰ ਵਿਸ਼ਵਾਸ, ਨੂਪੁਰ ਸ਼ਰਮਾ, ਤੇਜਿੰਦਰ ਬੱਗਾ ਇਹਨਾਂ ਦੇ ਪੰਜਾਬ 'ਚ ਪਰਚੇ ਦਰਜ ਹੋ ਗਏ। ਮਤਲਬ ਪੁਲਿਸ ਦਾ ਦੁਰਉਪਯੋਗ ਵੱਧਦੇ ਸਾਰ ਹੀ ਸ਼ੁਰੂ ਹੋ ਗਿਆ, ਸੋ ਪੰਜਾਬ ਦੇ ਅੰਦਰ ਜਿਹੜੇ ਪਰਚੇ ਦਰਜ ਕਾਂਗਰਸੀਆਂ ਤੇ ਕੀਤੇ ਆ ਔਰ ਉਹਨਾਂ ਦੇ ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ ਉਹ ਕਿਸ ਤੋਂ ਛੁਪਿਆ ਨਹੀਂ ਹੈ। ਸੋ ਪੰਜਾਬ ਦੇ ਅੰਦਰ ਤਾਂ ਡੈਫੀਨੇਟਲੀ ਇਹਨਾਂ ਦਾ ਹੈਗਾ ਦਹਿਸ਼ਤ ਦਾ ਰਾਜ ਹੈ, ਲੇਕਿਨ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਲੀਡਰਸ ਨੂੰ, ਚਾਹੇ ਮਾਨ ਸਾਹਿਬ ਨੇ, ਚੀਮਾ ਸਾਹਿਬ ਨੇ, ਹੋਰਾਂ ਨੂੰ ਇੱਕ ਗੱਲ ਪੁੱਛਣਾ ਚਾਹੂੰਗਾ ਕਿ ਕਿਆ ਤੁਹਾਡਾ ਦੇਸ਼ ਦੀ ਕੋਰਟਾਂ ਤੋਂ ਵੀ ਵਿਸ਼ਵਾਸ ਉੱਠ ਗਿਆ? ਤੁਸੀਂ ਈਡੀ ਸੀਬੀਆਈ ਨੂੰ ਕਹਿ ਸਕਦੇ ਹੋ ਕਿ ਇਹ ਬੀਜੇਪੀ ਦੀ ਹੈਗੀ ਹੈ, ਕੋਈ ਗੱਲ ਨਹੀਂ ਕਹਿ ਸਕਦੇ ਹੋ, ਲੇਕਿਨ ਜਿਹੜੇ ਹਾਈ ਕੋਰਟ ਹੈ ਜਾਂ ਸੈਸ਼ਨ ਕੋਰਟ ਹੈ ਜਾਂ ਸੁਪਰੀਮ ਕੋਰਟ ਹੈ, ਤੁਸੀਂ ਉਲਟੇ ਵੀ ਇਲਜ਼ਾਮ ਲਗਾਉਂਦੇ ਹੋ? ਤੁਹਾਡੇ ਮਨੀਸ਼ ਸਿਸੋਦੀਆ ਜਿਹੜੇ ਉਪ ਮੁੱਖ ਮੰਤਰੀ ਸੀਗੇ ਜਾਂ ਸੰਜੇ ਸਿੰਘ ਜੀ ਜਿਹੜੇ ਹੁਣ ਵੀ MP ਹੈਗੇ ਨੇ, ਇਹਨਾਂ ਦੀ ਜ਼ਮਾਨਤਾਂ ਜਿਹੜੀਆਂ ਸੁਪਰੀਮ ਕੋਰਟ ਤੋਂ ਰਿਜੈਕਟ ਹੋਈਆਂ। ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਤੱਥ ED ਨੇ ਪੇਸ਼ ਕੀਤੇ ਨੇ ਉਹਨਾਂ ਦਮ ਦਿਖਦਾ, ਇਸ ਕਰਕੇ ਇਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾਣੀ। ਇਹਦਾ ਮਤਲਬ ਹੋ ਗਿਆ ਹੁਣ ਤੁਸੀਂ ਕੋਰਟਾਂ ਦੇ ਉੱਪਰ ਹੋਗੇ, ਹੁਣ ਤੁਸੀਂ ਕੋਰਟਾਂ ਤੇ ਵੀ ਉਂਗਲ ਚੱਕੋਗੇ? ਮਤਲਬ ਇਹਦਾ ਮਤਲਬ ਹੋਇਆ ਜੀ। ਬਹੁਤ ਬਹੁਤ ਧੰਨਵਾਦ ਸੁਣਿਆ ਤੁਸੀਂ। ਬੀਜੇਪੀ ਦੇ ਲੀਡਰ ਬਨੀਤ ਜੋਸ਼ੀ ਵੀ ਸਾਡੇ ਨਾਲ ਜੁੜੇ ਸੀ, ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੀ ਅਜਿਹੀ ਕੋਈ ਰਣਨੀਤੀ ਨਹੀਂ ਕਿ ਕਿਸੇ ਨੂੰ ਡਰਾ ਕੇ ਅਸੀਂ ਆਪਣੀ ਪਾਰਟੀ ਦੇ ਵਿੱਚ ਐਂਟਰੀ ਕਰਵਾਈਏ। ਤਾਂ ਇੱਕ ਵਾਰ ਫਿਰ ਚਰਚਾ ਚੱਲੀ ਹੈ MP ਰਿੰਕੂ ਅਤੇ ਵਿਧਾਇਕ ਉਂਗਰਾਲ ਦੀ ਕਿ ਉਹ BJP ਦੇ ਵਿੱਚ ਕਿਸੇ ਵੀ ਸਮੇਂ ਸ਼ਾਮਲ ਹੋ ਸਕਦੇ, ਉਹਨਾਂ ਦੀ ਐਂਟਰੀ ਹੋ ਸਕਦੀ ਹੈ, ਤਾਂ ਜਲੰਧਰ ਦੀ ਤਸਵੀਰ ਬਦਲ ਸਕਦੀ ਹੈ ਜੇਕਰ ਅਜਿਹਾ ਹੁੰਦਾ ਹੈ। ਸੂਤਰਾਂ ਹਵਾਲੇ ਤੋਂ ਵੱਡੀ ਖਬਰ ਹੈ, ਭਾਵੇਂ ਕਿ ਜਦੋਂ ਪਹਿਲਾਂ ਇੱਕ ਵਾਰ ਚਰਚਾ ਚੱਲੀਆਂ ਸੀ ਤਾਂ ਇਹ ਦੋਵੇਂ ਲੀਡਰਾਂ ਦੇ ਵੱਲੋਂ ਬਿਆਨ ਜਾਰੀ ਕਰਕੇ ਨਕਾਰਿਆ ਗਿਆ ਸੀ ਕਿ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਨਹੀਂ ਜਾਣਗੇ।
ਸਾਥੀਓ ਨਮਸਕਾਰ। ਪਤਾ ਨਹੀਂ ਕਿ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟਿਆ ਗਿਆ ਸੀ ਮੇਰਾ। ਕੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਜਿੱਦਾਂ ਦੱਸ ਰਿਹਾ ਸੀ ਕਿ ਕੁਛ ਲੋਕ ਮੇਰੇ ਪ੍ਰਤੀ ਅਫਵਾਹ ਫੈਲਾ ਰਹੇ ਆ, ਅਫਵਾਹ ਤੋਂ ਬਚੋ। ਜਿੰਨੇ ਵੀ ਮੇਰੇ ਸਾਥੀ ਜਲੰਧਰ ਤੋਂ ਮੈਨੂੰ ਦੇਖ ਰਹੇ ਆ, ਦੱਸਣਾ ਚਾਹੁੰਦਾ ਕਿ ਮੈਂ ਕਿਸੇ ਵੀ ਤਰੀਕੇ ਦਾ ਕੋਈ ਵੀ ਇੱਦਾਂ ਦੀ ਕੋਈ ਪਾਰਟੀ 'ਚ ਨਹੀਂ ਜਾ ਰਿਹਾ, ਨਾ ਕੋਈ ਕਦਮ ਉਠਾ ਰਿਹਾ। ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਹੀ ਹਾਂ, ਆਮ ਆਦਮੀ ਪਾਰਟੀ ਦਾ ਹੀ ਵਿਧਾਇਕ ਹਾਂ। ਅੱਜ ਪਾਰਟੀ ਪ੍ਰਤੀ ਜੋ ਵੀ ਮੇਰੀ ਜ਼ਿੰਮੇਵਾਰੀ ਲਗਾਈ ਜਾ ਰਹੀ ਹੈ ਉਸ ਨੂੰ ਮੈਂ ਪੂਰਾ ਕਰ ਰਿਹਾ। ਪਰ ਕਿਹੜੇ ਲੋਕ ਹੈ ਜਿਹੜੇ ਮਜ਼ਾ ਲੈ ਰਹੇ ਆ, ਉਹਨਾਂ ਦਾ ਮੈਂ ਜਵਾਬ ਨਹੀਂ ਦੇ ਸਕਦਾ। ਮੈਂ ਤੁਹਾਡੇ ਵਿੱਚ ਇਸ ਕਰਕੇ ਆਇਆ ਕਿ ਮੈਂ ਨਿੱਜੀ ਕੰਮ ਦੇ ਲਈ, ਤੁਹਾਨੂੰ ਪਤਾ ਮੈਂ ਹਰ ਹਫ਼ਤੇ ਦਿੱਲੀ ਆਉਂਦਾ ਆਪਣੇ ਕਾਰੋਬਾਰ ਦੇ ਲਈ, ਅਤੇ ਇਸ ਕਰਕੇ ਮੈਂ ਅੱਜ ਕੰਮ ਦੇ ਲਈ ਆਇਆ। ਮੈਂ ਅੱਜ ਸ਼ਾਮ ਨੂੰ ਵਾਪਸ ਜਲੰਧਰ ਆ ਰਿਹਾ। ਪਰ ਜਿਹੜੇ ਲੋਕ ਵੀ ਇਸ ਚੀਜ਼ ਦਾ ਮਜ਼ਾ ਲੈ ਰਹੇ ਉਹਨਾਂ ਨੂੰ ਮੈਂ ਇਹੀ ਕਹਾਂਗਾ, ਕਈ ਲੋਕ ਖਬਰਾਂ ਦੇ ਰਾਹੀਂ ਵੀ ਲੈ ਰਹੇ ਆ ਕਿ ਖਬਰਾਂ ਦਾ ਜਿਹੜਾ ਮਸਾਲਾ ਲਗਾ ਰਹੇ ਆ, ਅਗਰ ਉਹ ਕੋਈ ਵੀ ਖਬਰ ਲਗਾਉਣਾ ਚਾਹੁੰਦੇ ਆ ਪਲੀਜ਼ ਮੇਰੀ ਜ਼ਰੂਰ ਵਾਈਟ ਲਾਇਆ ਜਾਵੇ ਜਾਂ ਮੇਰਾ ਵਰਸ਼ਨ ਲਿਆ ਜਾਵੇ, ਇਸ ਕਰਕੇ ਕਿ ਇੱਦਾਂ ਨਾ ਲਗਾਇਆ ਜਾਵੇ ਮੇਰੇ ਸਾਥੀਆਂ ਨੂੰ ਕੋਈ ਮਹਿਸੂਸ ਹੋਵੇ ਜਾਂ ਮੇਰੇ ਹਲਕੇ ਨੂੰ ਕੁਛ ਮਹਿਸੂਸ ਹੋਵੇ। ਬਾਕੀ ਦੋਸਤੋ, ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ। ਇਸ ਕਰਕੇ ਮੈਂ ਕਿਸੇ ਨੂੰ ਵੀ ਜਿਹੜੇ ਲੋਕਾਂ ਨੂੰ ਇਹ ਮਜ਼ੇ ਲੈਣ ਦੀ ਆਦਤ ਆ ਉਹ ਲੋਕ ਲੈਂਦੇ ਰਹਿੰਦੇ, ਉਹਨਾਂ ਮਗਰ ਨਾ ਜਾਓ। ਤੁਸੀਂ ਕਿਸੇ ਵੀ ਅਫਵਾਹ ਦੇ ਪਿੱਛੇ ਨਹੀਂ ਜਾਣਾ। ਜਦ ਵੀ ਤੁਹਾਨੂੰ ਕੋਈ ਲੱਗੇ ਡਾਊਟ ਮੈਂ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੈਟਵਰਕ ਫਿਰ ਪ੍ਰੋਬਲਮ ਆ ਰਹੀ ਹੈ ਸਾਥੀਓ, ਨੈਟਵਰਕ ਪ੍ਰੋਬਲਮ ਆ ਰਹੀ ਹੈ, ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕੋਈ ਵੀ ਐਸੀ ਕੋਈ ਗੱਲ ਨਹੀਂ ਹੈ। ਮੈਂ ਪਾਰਟੀ ਪ੍ਰਤੀ ਪਾਰਟੀ ਦੇ ਨਾਲ ਖੜਾ ਤੇ ਤੁਹਾਡੇ ਲਈ ਸੇਵਾ ਜਿੱਦਾਂ ਮੈਂ ਕਰ ਰਿਹਾ ਸੇਵਾ ਉਦਾਂ ਹੀ ਕਰਦਾ ਰਹਾਂਗਾ ਤੁਹਾਡੇ ਵਿੱਚ। ਹਾਂ, ਜਿਹੜੇ ਲੋਕ ਇੱਦਾਂ ਦੀ ਅਫਵਾਹ ਫੈਲਾ ਰਹੇ ਉਹਨਾਂ ਤੋਂ ਬਚੋ ਤੇ ਪਾਰਟੀ ਪ੍ਰਤੀ ਜੋ ਤੁਸੀਂ ਤੁਹਾਡੀ ਜ਼ਿੰਮੇਵਾਰੀ ਲੱਗੀ ਉਸ ਨੂੰ ਪੂਰਾ ਕਰੋ। ਬਹੁਤ ਬਹੁਤ ਧੰਨਵਾਦ। ਰਾਮ ਜੀ ਦੇ ਜਨਮ ਸਥਾਨ ਦੇ ਉੱਤੇ ਦਰਸ਼ਨ ਕਰਕੇ ਆਏ ਹਾਂ ਔਰ ਜਿਹੜੀ ਨਵੀਂ ਇਨਿੰਗ ਸ਼ੁਰੂ ਕਰਨ ਜਾ ਰਹੇ ਹਾਂ ਉਹਦੇ ਬਾਰੇ ਅਰਦਾਸ ਕਰਕੇ ਕਿ ਸਫਲਤਾ ਪ੍ਰਾਪਤ ਹੋਵੇ ਔਰ ਪਰਮਾਤਮਾ ਮੈਨੂੰ ਤਾਕਤ ਬਖਸ਼ੇ ਕਿ ਮੈਂ ਜਲੰਧਰ ਦੇ ਲੋਕਾਂ ਦੀ ਹੈ ਜਿਹੜੀ ਉਹ ਆਉਣ ਵਾਲੇ 5 ਸਾਲ ਹੈ ਜਿਹੜੀ ਸੇਵਾ ਕਰ ਸਕਾਂ ਔਰ ਜਲੰਧਰ ਦੀਆਂ ਜਿਹੜੀਆਂ ਲੋੜਾਂ ਜੋ ਸਾਡੇ ਸ਼ਹਿਰ ਨੂੰ, ਸਾਡੇ ਰੂਰਲ ਇਲਾਕੇ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਕੇਂਦਰ ਸਰਕਾਰ ਵੱਲੋਂ, ਉਹਨਾਂ ਸਹੂਲਤਾਂ ਨੂੰ ਜਿਹੜਾ ਪੂਰਾ ਕਰ ਸਕਾਂ, ਇਸ ਮਕਸਦ ਦੇ ਨਾਲ ਅੱਜ ਇੱਥੇ ਆ ਕੇ ਨਮਨ ਕੀਤਾ ਆਪਣੇ ਪਰਿਵਾਰ ਦੇ ਨਾਲ। ਸੋ ਕਿਉਂਕਿ ਅੱਜ ਕਾਫੀ ਸਖਤੀ ਸੀ ਮੰਦਿਰ ਪਰਿਸਰ ਦੇ ਵਿੱਚ ਲਾਈਵ ਜਿਹੜਾ ਕਰਨਾ, ਬਿਲਕੁਲ ਪਿਛਲੇ 4-5 ਦਿਨਾਂ ਤੋਂ ਕਾਫੀ ਸਖਤੀ ਚੱਲ ਰਹੀ ਸੀ, ਇਸ ਕਰਕੇ ਮੰਦਿਰ ਪਰਿਸਰ ਦੇ ਵਿੱਚ ਜਾ ਕੇ ਲਾਈਵ ਨਹੀਂ ਹੋ ਸਕਿਆ। ਸੋ ਮੈਂ ਇੱਕ ਵਾਰੀ ਫਿਰ ਪਾਰਟੀ ਦਾ ਧੰਨਵਾਦ ਕਰਦਾ, ਆਪਣੇ ਜਲੰਧਰ ਦੇ ਭਰਾਵਾਂ ਦਾ, ਸਾਥੀਆਂ ਦਾ, ਸਾਰੇ ਵਰਗ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੀ ਸ਼ੁਭ ਕਾਮਨਾ ਸਦਕਾ ਦੂਸਰੀ ਪਾਰੀ ਜਿਹੜੀ ਹੈ ਸ਼ੁਰੂ ਕਰਨ ਦਾ ਮੈਨੂੰ ਸੁਭਾਅ ਪ੍ਰਾਪਤ ਹੋਇਆ। ਔਰ ਮੈਂ ਆਸ ਕਰਦਾ ਕਿ ਆਪਾਂ ਸਾਰੇ ਸ਼ਹਿਰ ਦੇ ਜਿਹੜੇ ਸੱਜਣ ਮਿੱਤਰ, ਦੋਸਤ, ਵਰਕਰ ਰਲ ਮਿਲ ਕੇ ਇਸ ਵਾਰ ਦੀ ਜਿਹੜੀ ਜਿੱਤ ਹੈ ਇਹਨੂੰ ਪਿਛਲੀ ਵਾਰ ਨਾਲ ਵੀ ਜਿਹੜਾ ਵੱਡੀ ਜਿੱਤ ਦੇ ਵਿੱਚ ਬਦਲ ਕੇ ਇੱਕ ਦੁਆਬੇ ਦੇ ਵਿੱਚ ਜਿਹੜਾ ਇੱਕ ਨਵਾਂ ਇਤਿਹਾਸ ਹੁਣੇ ਹੁਣੇ ਪ੍ਰਭੂ ਰਾਮ ਜੀ ਦੇ ਜਨਮ ਸਥਾਨ ਦੇ ਉੱਤੇ ਦਰਸ਼ਨ ਕਰਕੇ ਆਏ ਹਾਂ ਔਰ ਜਿਹੜੀ ਨਵੀਂ ਇਨਿੰਗ ਸ਼ੁਰੂ ਕਰਨ ਜਾ ਰਹੇ ਹਾਂ ਉਹਦੇ ਬਾਰੇ ਅਰਦਾਸ ਕਰਕੇ ਕਿ ਸਫਲਤਾ ਪ੍ਰਾਪਤ ਹੋਵੇ ਔਰ ਪਰਮਾਤਮਾ ਮੈਨੂੰ ਤਾਕਤ ਬਖਸ਼ੇ ਕਿ ਮੈਂ ਜਲੰਧਰ ਦੇ ਲੋਕਾਂ ਦੀ ਹੈ ਜਿਹੜੀ ਉਹ ਆਉਣ ਵਾਲੇ 5 ਸਾਲ ਹੈ ਜਿਹੜੀ ਸੇਵਾ ਕਰ ਸਕਾਂ ਔਰ ਜਲੰਧਰ ਦੀਆਂ ਜਿਹੜੀਆਂ ਲੋੜਾਂ
ਜੋ ਸਾਡੇ ਸ਼ਹਿਰ ਨੂੰ ਸਾਡੇ ਰੂਰਲ ਇਲਾਕੇ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਕੇਂਦਰ ਸਰਕਾਰ ਵੱਲੋਂ, ਉਹਨਾਂ ਸਹੂਲਤਾਂ ਨੂੰ ਜਿਹੜਾ ਪੂਰਾ ਕਰ ਸਕਾਂ, ਇਸ ਮਕਸਦ ਦੇ ਨਾਲ ਅੱਜ ਇੱਥੇ ਆ ਕੇ ਨਮਨ ਕੀਤਾ ਆਪਣੇ ਪਰਿਵਾਰ ਦੇ ਨਾਲ। ਸੋ ਕਿਉਂਕਿ ਅੱਜ ਕਾਫੀ ਸਖਤੀ ਸੀ ਮੰਦਿਰ ਪਰਿਸਰ ਦੇ ਵਿੱਚ ਲਾਈਵ ਜਿਹੜਾ ਕਰਨਾ, ਬਿਲਕੁਲ ਪਿਛਲੇ 4-5 ਦਿਨਾਂ ਤੋਂ ਕਾਫੀ ਸਖਤੀ ਚੱਲ ਰਹੀ ਸੀ, ਇਸ ਕਰਕੇ ਮੰਦਿਰ ਪਰਿਸਰ ਦੇ ਵਿੱਚ ਜਾ ਕੇ ਲਾਈਵ ਨਹੀਂ ਹੋ ਸਕਿਆ। ਸੋ ਮੈਂ ਇੱਕ ਵਾਰੀ ਫਿਰ ਪਾਰਟੀ ਦਾ ਧੰਨਵਾਦ ਕਰਦਾ, ਆਪਣੇ ਜਲੰਧਰ ਦੇ ਭਰਾਵਾਂ ਦਾ, ਸਾਥੀਆਂ ਦਾ, ਸਾਰੇ ਵਰਗਰ ਭਰਾਵਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਦੀ ਸ਼ੁਭ ਕਾਮਨਾ ਸਦਕਾ ਦੂਸਰੀ ਪਾਰੀ ਜਿਹੜੀ ਹੈ ਸ਼ੁਰੂ ਕਰਨ ਦਾ ਮੈਨੂੰ ਸੁਭਾਅ ਪ੍ਰਾਪਤ ਹੋਇਆ। ਔਰ ਮੈਂ ਆਸ ਕਰਦਾ ਕਿ ਆਪਾਂ ਸਾਰੇ ਸ਼ਹਿਰ ਦੇ ਜਿਹੜੇ ਸੱਜਣ ਮਿੱਤਰ, ਦੋਸਤ, ਵਰਕਰ ਰਲ ਮਿਲ ਕੇ ਇਸ ਵਾਰ ਦੀ ਜਿਹੜੀ ਜਿੱਤ ਹੈ, ਇਹਨੂੰ ਪਿਛਲੀ ਵਾਰ ਨਾਲ ਵੀ ਜਿਹੜਾ ਵੱਡੀ ਜਿੱਤ ਦੇ ਵਿੱਚ ਬਦਲ ਕੇ ਇੱਕ ਦੁਆਬੇ ਦੇ ਵਿੱਚ ਜਿਹੜਾ ਇੱਕ ਨਵਾਂ ਇਤਿਹਾਸ। ਹੁਣੇ ਹੁਣੇ ਪ੍ਰਭੂ ਰਾਮ ਜੀ ਦੇ ਜਨਮ ਸਥਾਨ ਦੇ ਉੱਤੇ ਦਰਸ਼ਨ ਕਰਕੇ ਆਏ ਹਾਂ, ਔਰ ਜਿਹੜੀ ਨਵੀਂ ਇਨਿੰਗ ਸ਼ੁਰੂ ਕਰਨ ਜਾ ਰਹੇ ਹਾਂ ਉਹਦੇ ਬਾਰੇ ਅਰਦਾਸ ਕਰਕੇ ਕਿ ਸਫਲਤਾ ਪ੍ਰਾਪਤ ਹੋਵੇ ਔਰ ਪਰਮਾਤਮਾ ਮੈਨੂੰ ਤਾਕਤ ਬਖਸ਼ੇ ਕਿ ਮੈਂ ਜਲੰਧਰ ਦੇ ਲੋਕਾਂ ਦੀ ਇਹ ਜਿਹੜੀ ਆਉਣ ਵਾਲੇ 5 ਸਾਲ ਹੈ ਜਿਹੜੀ ਸੇਵਾ ਕਰ ਸਕਾਂ, ਔਰ ਜਲੰਧਰ ਦੀਆਂ ਜਿਹੜੀਆਂ ਲੋੜਾਂ ਜੋ ਸਾਡੇ ਸ਼ਹਿਰ